ਸੋ ਸਾਡਾ ਹਰਮਨ ਪਿਆਰਾ ਦੋਸਤ the one and only Zora Randhawa ਸਾਡੇ ਨਾਲ ਜੁੜ ਚੁੱਕੀ ਹੈ। ਜ਼ੋਰਾ ਜੀ ਤੁਹਾਡਾ ਸਵਾਗਤ ਹੈ ਅੱਜ ਦੇ ਚੈਨਲ ਪੰਜਾਬੀ ਦੇ ਪੰਜਾਬ ਬੋਲਦੇ ਪ੍ਰੋਗਰਾਮ ਦੇ ਵਿੱਚ। ਥੈਂਕ ਯੂ ਸੋ ਮਚ ਐਂਡ ਪੰਜਾਬੀ ਚੈਨਲ ਨੇ ਜਿਹੜਾ ਇਹ ਉਪਰਾਲਾ ਕੀਤਾ ਆ ਇਹ ਪ੍ਰੋਗਰਾਮ ਕਰਨ ਦਾ, ਮੇਰੇ ਖਿਆਲ ਨਾਲ ਮੈਂ ਸੁਣ ਹੀ ਰਿਹਾ ਸੀ, ਮੈਂ ਦੇਖ ਰਿਹਾ ਸੀਗਾ ਫੇਸਬੁੱਕ 'ਤੇ, ਬਹੁਤ ਹੀ ਵਧੀਆ ਬੋਲ ਕੇ ਗਏ ਐਂਡ ਬਹੁਤ ਹੀ ਪਿਆਰਾ ਗਾਣਾ ਸ਼ੇਨ ਭਾਜੀ ਨੇ ਕੀਤਾ। ਸੋ ਵਾਕਈ ਪੰਜਾਬ ਪਹੁੰਚ ਗਿਆ ਸੀ ਮੈਂ ਵੀ। ਸੋ ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਤੁਸੀਂ ਇੱਕ ਉਪਰਾਲਾ ਤੁਹਾਡਾ ਐਫਰਟ ਹੈ ਐਂਡ ਆਪਣੇ ਸੰਗਤਾਂ ਲੱਗੀਆਂ ਹੋਈਆਂ ਪੂਰੇ ਜੋਸ਼ ਤੇ ਬਾਰਡਰ 'ਤੇ। ਸੋ ਉਮੀਦ ਹੈ ਜੀ ਆਪਣਾ ਮੈਦਾਨ ਫਤਿਹ ਕਰਕੇ ਵਾਪਸ ਪਹੁੰਚਣਗੇ ਆਪਣੇ ਸਿੰਘ ਜੀ। ਜ਼ੋਰਾ ਆਪਣੀ ਅਕਸਰ ਗੱਲ ਹੁੰਦੀ ਰਹਿੰਦੀ ਹੈ ਇੰਟਰਵਿਊਜ਼ ਦੇ ਵਿੱਚ, ਆਫ ਏਅਰ ਵੀ ਆਪਾਂ ਗੱਲਾਂ ਕਰਦੇ ਹੁੰਦੇ ਹਾਂ। ਜੇ ਆਪਾਂ ਗੱਲ ਕਰੀਏ ਤੁਹਾਡੀ ਜਵਾਨੀ ਦੇ ਟਾਈਮ 'ਤੇ ਜਦੋਂ ਤੁਸੀਂ ਪਹਿਲੀ ਵਾਰੀ ਪੰਜਾਬ ਤੋਂ ਆਪਣਾ ਪੈਰ ਬਾਹਰ ਰੱਖਿਆ ਸੀ, ਜਹਾਜ਼ ਦੇ ਉੱਤੇ ਗਏ ਸੀ, ਤੁਹਾਡਾ ਵੀਜ਼ਾ ਲੱਗਾ UK ਦਾ, ਅਤੇ ਉਹ ਤੁਸੀਂ ਕਹਿੰਦੇ ਆ ਵੀ ਉਹ ਖੇਤੀ ਦਾ ਕਰਕੇ ਲੱਗਾ, ਉਹਦੇ ਬਾਰੇ ਮੈਨੂੰ ਥੋੜ੍ਹਾ ਜਿਹਾ ਦੱਸੋ। ਹਾਂਜੀ ਬਿਲਕੁਲ ਖੇਤੀ ਦਾ ਕਰਕੇ ਲੱਗਾ ਜੀ। ਦੇਖੋ ਅਸੀਂ ਆਪਣਾ ਇਹ ਨਹੀਂ ਕਿ ਸਾਡਾ ਕੋਈ ਬਿਜ਼ਨਸ ਸੀਗਾ। ਮੇਰੇ ਫਾਦਰ ਆਪਣਾ ਸਿਵਲ ਹਸਪੀਟਲ 'ਚ ਡਾਕਟਰ ਸੀਗੇ ਐਂਡ ਉਸ ਟਾਈਮ 'ਤੇ ਜੇ ਜ਼ਮੀਨ ਦੇ ਪੇਪਰ ਨਾ ਲੱਗੇ ਹੁੰਦੇ ਤਾਂ ਸ਼ਾਇਦ ਵੀਜ਼ਾ ਨਾ ਲੱਗਦਾ। ਐਂਡ ਅੱਜ ਵੀ ਇੱਥੇ ਅੱਜ ਦੀ ਡੇਟ 'ਚ ਵੀ ਜਿੰਨੇ ਸਟੂਡੈਂਟਸ ਨਵੇਂ ਵੀ ਆ ਰਹੇ ਆ ਜਾਂ ਆਏ ਹੋਏ ਆ, ਸ਼ਾਇਦ ਤੁਸੀਂ ਇਕੱਲੇ ਸਟੂਡੈਂਟ ਨੂੰ ਪੁੱਛ ਲਓ ਜਿਹੜੇ ਖੇਤੀਬਾੜੀ ਦੇ ਨਾਲ ਆਪਣਾ ਜਿਨ੍ਹਾਂ ਦਾ ਸੰਬੰਧ ਆ ਜਾਂ ਜਿਨ੍ਹਾਂ ਦੀ ਹਿਸਟਰੀ ਆ, ਜਿਹੜੇ ਪਰਿਵਾਰ ਜੁੜੇ ਹੋਏ ਆ, ਉਹਨਾਂ ਨਾਲ ਖੇਤੀ ਦੇ ਪੇਪਰ ਇੱਕ ਬਹੁਤ ਵੱਡੀ ਸਾਡੀ ਇੱਕ ਪ੍ਰੂਫ ਆ ਜੀ। ਸਾਡਾ ਆਪਣਾ ਇੱਕ ਕਹਿੰਦੇ ਕਿ ਖਜ਼ਾਨਾ ਆ ਜਿਹੜਾ ਅਸੀਂ ਦਿਖਾ ਕੇ ਐਮਬੈਸੀਆਂ ਨੂੰ ਜਾਂ ਇਹਨਾਂ ਗੌਰਮੈਂਟ ਨੂੰ ਕਿ ਦੇਖੋ ਅਸੀਂ ਕਿਤੇ ਨਹੀਂ ਰਹਿਣ ਲੱਗੇ, ਅਸੀਂ ਵਾਪਸ ਆਉਣਾ। ਸਾਡੇ ਇੱਥੇ ਜ਼ਮੀਨ ਆ, ਸਾਡੀ ਇੱਥੇ ਜਿਹਨੂੰ ਅਸੀਂ ਮਾਂ ਮੰਨਦੇ ਹਾਂ। ਸੋ ਜ਼ਮੀਨ ਦੀ ਆਪਣਾ ਕਹਾਂਗੇ ਕਿ ਉਹਦਾ ਦਿੱਤਾ ਹੋਇਆ ਖਾ ਰਹੇ ਹਾਂ ਜੀ, ਅਤੇ ਉਹਦਾ ਕਰਕੇ ਅੱਜ ਤੱਕ ਪਹੁੰਚੇ ਹਾਂ, ਅਤੇ ਜਿਹਦੇ ਲਈ ਆਪਾਂ ਅੱਜ ਬਾਰਡਰ 'ਤੇ ਚੜ੍ਹ ਕੇ ਲੜਾਈਆਂ ਲੜ ਰਹੇ ਹਾਂ। ਸੋ ਸਾਡਾ ਹਿੱਸਾ ਹੈ ਜੀ, ਸਾਡੀ ਬੋਡੀ ਦਾ ਹਿੱਸਾ ਹੈ, ਜਿੱਦਾਂ ਸਾਡੇ 9 ਮਾਸ ਆ। ਸੋ ਨਹੀਂ ਜਾਣ ਦੇਵਾਂਗੇ ਕਿਤੇ। ਗੁੱਡ। ਜ਼ੋਰੇ ਮੈਨੂੰ ਪਤਾ ਤੁਸੀਂ ਕਾਫੀ ਟਾਈਮ ਉੱਥੇ ਇੰਡੀਆ ਵਿੱਚ ਰਹਿੰਦੇ ਆ, ਪੈਂਡੈਮਿਕ ਦਾ ਕਰਕੇ ਤੁਹਾਨੂੰ ਵਾਪਸ ਆਉਣਾ ਪਿਆ। ਤੁਸੀਂ ਕਾਫੀ ਟਾਈਮ ਆਪਣੇ ਡੈਡ ਨਾਲ, ਜਿੱਦਾਂ ਕਹਿੰਦੇ ਹੁੰਦੇ ਨਾ ਪਿਓ ਪੁੱਤ ਦੀ ਜਿਹੜੀ ਯਾਰੀ ਹੁੰਦੀ ਹੈ, ਇੱਕ ਆਈਡੀਅਲ ਯਾਰੀ ਹੁੰਦੀ ਆ, ਤੁਸੀਂ ਕਾਫੀ ਆਪਣੇ ਡੈਡ ਦੇ ਨਾਲ ਕਲੋਜ਼ ਆ। ਸੋ ਤੁਸੀਂ ਆਪਣੇ ਮਮ ਡੈਡ ਨਾਲ ਰਹਿੰਦੇ ਆ, ਉਹਨਾਂ ਦੇ ਸੈਂਟੀਮੈਂਟਸ ਕੀ ਆ ਇਸ ਵੇਲੇ? ਉਹ ਆਬਵੀਅਸਲੀ ਉੱਥੇ ਦੇ ਜੰਪ ਵਾਲੇ ਆ, ਇਸ ਵੇਲੇ ਉੱਥੇ ਹੋ ਨਹੀਂ ਸਕਦੇ। ਸੋ ਜਦੋਂ ਤੁਸੀਂ ਆਪਣੇ ਡੈਡ ਨਾਲ ਗੱਲਾਂ ਕਰਦੇ ਆ, ਉਹਨਾਂ ਦੇ ਕੀ ਵਿਚਾਰ ਆ ਇਸ ਵੇਲੇ? ਦੇਖੋ ਜੀ ਅਸੀਂ ਉਹ ਜਨਰੇਸ਼ਨ ਆ ਜਿਹੜੇ ਕਹੀਦਾ ਕਿ ਸਾਡੀ ਜ਼ਮੀਨ ਹੈ, ਪਿੰਡ ਸਾਡੀ ਖੇਤੀ ਹੈ ਜੀ। ਐਂਡ ਮੈਂ ਆਪ ਵੀ ਕੰਮ ਕੀਤਾ ਹੋਇਆ ਵਾ। ਜਦੋਂ ਮੈਂ ਛੋਟਾ ਸੀਗਾ ਪਿੰਡ 'ਚ ਰਹੇ, ਖੇਤਾਂ 'ਚ ਰਹਿੰਦੇ ਰਹੇ, ਅਸੀਂ ਆਪਣਾ ਵੱਟਾਂ ਤੋਂ ਮੂਲੀਆਂ ਕੱਢ ਖਾਂਦੇ ਰਹੇ, ਸ਼ਲਗਮ ਖਾਂਦੇ ਰਹੇ। ਸੋ ਇਹਨਾਂ ਨੇ ਤਾਂ ਉਹ ਜ਼ਮੀਨ ਨੂੰ ਆਪਣਾ ਉਪਜਾਊ ਕੀਤਾ ਜੀ, ਇਹਨਾਂ ਨੇ ਤਾਂ ਉੱਥੇ ਕੰਮ ਕੀਤਾ। ਸੋ ਇਹਨਾਂ ਦੇ ਸੈਂਟੀਮੈਂਟਲੀ ਇਹਨਾਂ ਨੂੰ ਹਰ ਰੋਜ਼ ਸਵੇਰੇ ਉੱਠੀਦਾ ਆ। ਸੋ ਸਭ ਤੋਂ ਪਹਿਲਾਂ ਨਿਊਜ਼ ਪੁੱਛੀਦਾ ਜੀ ਕੀ ਬਣਿਆ, ਕੀ ਚੱਲ ਰਿਹਾ ਪੰਜਾਬ ਦੀ ਨਿਊਜ਼, ਬਿਕੋਜ਼ ਘਰ ਦੇ ਪਹਿਲਾਂ ਉੱਠ ਜਾਂਦੇ, ਨਿਊਜ਼ 24 ਘੰਟੇ ਉਹੀ ਚੱਲਦੀਆਂ ਸਾਰਾ ਦਿਨ। ਸੋ ਕਾਫੀ ਅਨਹੈਪੀ ਹੈ ਜੀ ਐਜ਼ ਜਿੱਦਾਂ ਆਪਾਂ ਬਾਕੀ ਸਾਰੇ ਆਪਣੀ ਕਿਸਾਨ ਐਂਡ ਸਾਡੇ ਪੰਜਾਬ ਦੇ ਜਿਹੜੇ ਵਾਸੀ ਹੈ। ਐਂਡ ਇਹਨਾਂ ਨੂੰ ਵੀ ਇਸ ਚੀਜ਼ ਦਾ ਹੈਗਾ ਕਿ ਇਹ ਚੀਜ਼ ਜਿਹੜਾ ਕਾਲੇ ਕਾਨੂੰਨ ਗੌਰਮੈਂਟ ਨੇ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਇਹ ਕਿਸਾਨ ਦਾ ਲੱਕ ਤੋੜੂਗੀ ਚੀਜ਼ ਹੈ। ਐਂਡ ਸਾਨੂੰ ਜਿੱਦਾਂ ਅਸੀਂ ਫਿਲਮਾਂ 'ਚ ਦੇਖਦੇ ਸੀ ਨਾ ਕਿ ਇੱਕ ਠਾਕੁਰ ਨੇ ਜ਼ਮੀਨ I think we're having a little bit of lag time with Zora. Hopefully Zora will come back on. Zora ਦਾ ਇੱਕ ਨਵਾਂ ਗੀਤ actually release ਹੋ ਰਿਹਾ ਆ 1-2 ਦਿਨਾਂ ਤੱਕ, ਤੇ ਉਹਨਾਂ ਨੇ ਉਹਦੀ 2 ਲਾਈਨਾਂ ਸਾਨੂੰ ਸੁਣਾਉਣੀਆਂ ਸੀਗੀਆਂ। So let's hope he's going to come back on. He'll come back, but I wanted to ask him, like, when he does come back, is there's been some, like, the artists, right? There's been many artists on the ground. Like Kanwar's been on the ground, and other artists who've been on the ground, and all these songs. Zora's back. Zora, ਤੁਸੀਂ watch ਗਏ ਸੀ ਕਿੱਥੇ ਗਏ? ਮੈਂ ਤੁਹਾਨੂੰ ਲੱਭ ਰਿਹਾ ਸੀਗਾ। ਸੋ ਗੱਲ ਕਰ ਰਹੇ ਸੀਗੇ ਕਿ ਇੱਕ ਰੀਜ਼ਨ ਆ ਜੀ ਆਪਣਾ ਸਾਰੇ ਜਾਣੇ ਆਪਣਾ ਪਰਿਵਾਰ, ਬੱਚਿਆਂ ਨੂੰ ਘਰ-ਬਾਰ ਛੱਡ ਕੇ ਇੰਨੀ ਠੰਡ ਦੇ ਵਿੱਚ ਬੈਠੇ ਹੋਏ। ਮੈਂ ਲਾਸਟ ਈਅਰ ਇਸ ਟਾਈਮ ਤੇ ਮੈਂ ਦਿੱਲੀ ਸੀਗਾ। ਸੋ ਮਤਲਬ ਕਿ ਮੈਂ ਬਿਆਨ ਨਹੀਂ ਕਰ ਸਕਦਾ ਕਿ ਕਿਸ ਲੈਵਲ ਦੀ ਠੰਡ, ਮਤਲਬ ਕਿ ਅਨਬਲੀਵੇਬਲ। ਅਸੀਂ ਇੱਥੇ ਬੈਠੇ ਹਾਂ, ਠੀਕ ਆ ਜੀ, ਅਸੀਂ ਬਾਹਰ ਵੀ ਜਾਈਦਾ, ਆਪਣਾ ਇੰਸਟਾ ਤੇ ਪੋਸਟ ਵੀ ਪਾਈ ਦੀ, ਟਵਿੱਟਰ ਵੀ ਕਰ ਦਈਦਾ, ਪਰ ਐਂਡ ਆਫ ਦਾ ਡੇ ਅਸੀਂ ਫਿਰ ਵੀ ਆਪਣੇ ਕਮਰਿਆਂ ਦੇ ਵਿੱਚ ਹੀਟਰ ਦੇ ਵਿੱਚ ਸੌਂ ਰਹੇ ਹਾਂ। ਸੋ ਬਹੁਤ ਦੁੱਖ ਹੁੰਦਾ ਸੋਚ ਕੇ ਉਹਨਾਂ ਬਾਰੇ ਜਿਹੜੇ ਉੱਥੇ ਇਸ ਟਾਈਮ ਤੇ ਜਿਹੜੀ ਇਹ ਆਪਣੇ ਸੱਚ ਹੱਕ ਦੀ ਲੜਾਈ ਲੜ ਰਹੇ ਆ, ਐਂਡ ਉਹ ਚੀਜ਼ ਦੀ ਲੜ ਰਹੇ ਆ ਜਿਹੜੀ ਚੀਜ਼ ਨਹੀਂ ਚਾਹੀਦੀ, ਪਰ ਗੌਰਮੈਂਟ ਥੋਪ ਰਹੀ ਹੈ ਵੀ ਤੁਸੀਂ ਲਓ। ਸੋ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜੀ ਸਰਕਾਰ ਲਈ। ਐਂਡ ਪਰ ਚਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਣੇ
ਇਹ ਥਾਪੜਾ ਹੈ ਸਾਡੀ ਕੌਮ ਨੂੰ ਐਂਡ ਨਿਸ਼ਚੈ ਕਰ ਆਪਣੀ ਜੀਤ ਕਰੋ, ਜਿੱਤ ਕੇ ਹੀ ਮੁੜਨਗੇ। ਬਹੁਤ ਵੱਡੇ ਵੱਡੇ ਰੈਵੋਲੂਸ਼ਨ ਆਏ ਪਹਿਲਾਂ, ਬਹੁਤ ਵੱਡੇ ਵੱਡੇ ਅੰਦੋਲਨ ਲੜੇ ਆ। ਸੋ ਮੈਨੂੰ ਉਮੀਦ ਆ ਕਿ ਆਪਾਂ ਇਹ ਵੀ ਸਾਡੇ ਕਿਸਾਨ ਭਰਾ ਪੂਰੇ ਪੰਜਾਬ ਦੇ ਨਹੀਂ ਪੂਰੇ ਇੰਡੀਆ ਦੇ ਕਿਸਾਨ ਜਿਹੜੇ ਉੱਥੇ ਪਹੁੰਚੇ ਆ ਜੀ, ਰਾਜਸਥਾਨ ਪਹੁੰਚ ਚੁੱਕਿਆ, ਯੂਪੀ, ਬਿਹਾਰ, MP ਤੱਕ। ਐਂਡ ਰੈਵੋਲੂਸ਼ਨ ਗਰਮ ਹੋ ਰਿਹਾ, ਇੱਕ ਚਿੰਗਾਰੀ ਸੀਗੀ ਜਿਹੜੀ ਹੁਣ ਅੱਗ ਬਣ ਚੁੱਕੀ ਆ। ਐਂਡ ਜਿੱਦਾਂ ਕਿ ਆਪਾਂ ਗੱਲ ਕਰ ਰਹੇ ਸੀਗੇ ਕੱਲ ਕਿ ਇਹ ਸੇਕ ਸਰਕਾਰ ਨੂੰ ਬਹੁਤ ਲੱਗਣਾ ਆ ਜੇ ਇਹ ਅੱਗ ਨੂੰ ਇਹਨਾਂ ਨੇ ਨਾ ਥੰਮਿਆ, ਕੋਜ਼ ਇਹ ਅੱਗ ਵੱਧਦੀ ਜਾਣੀ ਹੈ ਜੀ। You're absolutely right. Absolutely right. Yeah. Zore, ਅੱਜ ਦੁਨੀਆ ਭਰ ਦੁਨੀਆ ਭਰ ਜੁੜੀ ਹੋਈ ਹੈ ਜਿਹੜੀ ਵੀ ਸਾਡੇ viewers ਆ, and exclusively ਸਾਨੂੰ ਪਤਾ ਹੈ we are dropping a new song the next coming days again about this movement. ਉਹਦੇ ਬਾਰੇ ਥੋੜਾ ਜਿਹਾ ਦੱਸੋ। ਬਿਲਕੁਲ ਜੀ, ਬਾਕੀ ਸਾਰੀਆਂ ਚੀਜ਼ਾਂ ਸਾਈਡ ਤੇ ਕਰਕੇ ਇਸ ਇੱਕ ਪ੍ਰੋਜੈਕਟ ਤਿਆਰ ਕਰ ਰਿਹਾ ਜੀ। ਮੈਂ 2 ਲਾਈਨਾਂ ਜ਼ਰੂਰ ਸੁਣਾਉਂਗਾ, ਪਰਸੋਂ ਰਿਕਾਰਡ ਕੀਤਾ ਗਾਣਾ। ਹੁਣ 10ਵੇਂ ਪਿਤਾ ਦੇ ਇਹ ਝੰਡੇ ਹੋਇਆ, ਮਾਤੜ ਨਾ ਜਾਣੀ ਪੂਰੇ ਹੰਡੇ ਹੋਇਆ। ਹੁਣ 10ਵੇਂ ਪਿਤਾ ਦੇ ਇਹ ਝੰਡੇ ਹੋਇਆ, ਮਾਤੜ ਨਾ ਜਾਣੀ ਪੂਰੇ ਹੰਡੇ ਹੋਇਆ। ਸਾਦਗੀ ਨੂੰ ਦੇਖ ਝੋਟੇ ਕੁੱਟ ਜੇ ਨਾ ਜਾਣੀ, ਲੋੜ ਪੈਣੇ ਉੱਤੇ ਆਉਂਦਾ ਲੈਣਾ ਹੱਕ ਨੀ। ਹੋਏ ਐਂਟਰਾਂ ਤੇ ਸਾਨਾ ਜਿਹੇ ਕੌਣ ਬੈਠੇ ਹੁੰਦੇ ਪਿੰਡਾਂ ਵਾਲੇ ਬਿੱਲੋ ਜੱਟ ਨੀ। ਜਿਹਦੇ ਤੇ ਗਵਾਂਢੀ ਨੂੰ ਵੀ ਝੜਨ ਨਹੀਂ ਦਿੰਦੇ, ਦਿੱਲੀ ਦੱਬਣ ਨੂੰ ਫਿਰਦੀ ਸੀ ਵੱਟ ਨੀ। ਹੋਏ ਸੀਆਂ ਚ ਬਹਿ ਕੇ ਜਿਹੜੇ ਪਾੜਦੇ ਉਹ ਪੀਜ਼ੇ, ਉਹ ਵੀ ਇੰਨਾ ਕਰਕੇ। ਹੋ ਬਾਰਡਰਾਂ ਤੇ ਰਾਖੀ ਥੋੜੀ ਕਰਦੇ ਆ ਇਹਨਾਂ ਦੇ ਹੀ ਪੁੱਤ ਮਰ ਕੇ। ਹੋ ਦਗੇਬਾਜ਼ ਦਿੱਲੀ ਏ ਕਿਉਂ ਪੱਥਰ ਤੂੰ ਹੋ ਗਈ ਹਾਲੇ, ਭੁੱਲੇ ਨਾ 84 ਵਾਲੇ ਫੱਟ ਨੀ। ਪੁੱਛਦੀ ਏ ਐਂਟਰਾਂ ਤੇ ਸਾਨਾ ਜਿਹੇ ਕੌਣ ਬੈਠੇ ਹੁੰਦੇ ਪਿੰਡਾਂ ਵਾਲੇ ਜੱਟ ਨੀ। ਸੋ ਪੂਰੀ ਤੁਸੀਂ ਇਹ ਜਿਹੜੀ ਪਿਕਚਰ ਆ ਇਹ ਪੇਂਟ ਕਰ ਦਿੱਤੀ ਆ ਇਹ ਲਿਰਿਕਸ ਰਾਹੀਂ। ਜ਼ੋਰੇ, ਹਮੇਸ਼ਾ ਜਿਹੜੇ ਤੁਹਾਡੇ ਗੀਤ ਹੁੰਦੇ ਆ ਦਿਲ ਨੂੰ ਛੂਹਦੇ ਹੁੰਦੇ ਆ, ਐਂਡ ਦਿਸ ਇਜ਼ਨਟ ਵਨ ਆਫ ਦ ਫਰਸਟ ਸੋਸ਼ਲ ਮੂਵਮੈਂਟ ਟਾਈਪ ਆਫ ਸੌਂਗਸ ਦੈਟ ਯੂ've sung before। ਸੋ ਜਿੱਦਾਂ ਤੁਸੀਂ ਹਮੇਸ਼ਾ ਨੂੰ ਸਪੋਰਟ ਕਰਦੇ ਆ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹੁੰਦੇ ਇੱਦਾਂ ਦੇ ਮੂਵਮੈਂਟਸ। ਆਈ ਥਿੰਕ ਸਾਡੇ ਵੱਲੋਂ ਮੀਡੀਆ ਵੱਲੋਂ ਤੁਹਾਡਾ ਧੰਨਵਾਦ। Thank you so much. ਐਂਡ ਤੁਸੀਂ ਜੋ ਇਹ ਅੱਜ ਅਗੇਨ ਮੈਂ ਕਹਿ ਰਿਹਾ ਕਿ ਜੋ ਪੰਜਾਬ ਬੋਲਦਾ ਜਿਹੜਾ ਪ੍ਰੋਗਰਾਮ ਤੁਸੀਂ ਸ਼ੁਰੂ ਕੀਤਾ ਹੈ, ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਕੋਜ਼ ਇੱਕ ਅਵੇਅਰਨੈਸ ਆ, ਲਗਭਗ ਸਭ ਨੂੰ ਪਤਾ ਲੱਗ ਚੁੱਕਿਆ ਹੈ ਕਿ ਕੀ ਚੱਲ ਰਿਹਾ ਦੁਨੀਆ ਦੇ ਵਿੱਚ, ਨਾਟ ਕਿ ਪੰਜਾਬ ਦੇ ਵਿੱਚ। ਬਟ ਵਨਸ ਅਗੇਨ ਤੁਸੀਂ ਇਹ ਪ੍ਰੋਗਰਾਮ ਲੈ ਕੇ ਆਏ ਐਂਡ ਥੈਂਕ ਯੂ ਸੋ ਮਚ ਮੈਨੂੰ ਆਪਣੇ ਪ੍ਰੋਗਰਾਮ ਤੇ। And Zora, before you go, do you want to say something in English to all of your fans and followers, all of the youth that are watching, that are going to watch this video? What do you want to say to them just before you sign off? At the moment, all I want to say is, I'm really happy. बहुत खुशी है मैनू, and to see everybody supporting, even the kids who born brought up here in Canada, England, America. Because due to some reason, साडी generation ਸੀ ਜਿਹੜੀ they kind of stopped going back to India, and I'm sure this whole moment, it's gonna bring everybody together. And I can see, I've been on rallies in Vancouver, ਇੱਥੇ ਸਰੀ ਚ ਵੀ. And I see the support, man, and big shout out to everybody ਜਿਹੜੇ ਬਾਹਰ ਆ ਰਹੇ ਠੰਡ ਦੇ ਵਿੱਚ, standing every day on the roads, and keep supporting the movement. ਵੱਧ ਤੋਂ ਵੱਧ on your social networks ਜਿੰਨੇ ਵੀ ਤੁਹਾਡੇ, doesn't matter how many followers you have, just ਆਵਾਜ਼ ਨੂੰ ਚੱਕ ਕੇ ਰੱਖੋ। and ਜਿਹੜੀ ਬੋਲੀ ਸਰਕਾਰ ਆ, they definitely gonna they have to listen to us. ਆਪਾਂ ਰੈਲੀਜ਼ ਦੀ ਗੱਲ ਕਰਦੇ ਹਾਂ ਜ਼ੋਰੇ, ਅਸੀਂ ਵੈਂਕੂਵਰ ਟੱਕਰੇ ਸੀਗੇ ਰੈਲੀ ਦੇ ਵਿੱਚ, ਉੱਥੇ ਅਸੀਂ ਕਵਰ ਕਰਦੇ ਸੀਗੇ। ਮੈਂ ਆਪਣੀ ਟੀਮ ਨਾਲ ਉੱਥੇ ਪਹੁੰਚੀ ਹੋਈ ਸੀ, ਐਂਡ ਜ਼ੋਰੇ ਨੇ ਮੈਨੂੰ ਮਾਸਕ ਵਿੱਚ ਪਛਾਣ ਲਿਆ। He's like, hey, Suki, and I kind of had to look a double take, and I'm like, eh, kaun hai, pata nahi laga, right? But definitely he's involved, just like a lot of the other jo celebrities ਇੱਥੇ ਰਹਿ ਰਹੇ ਆ। ਜੈਜ਼ੀ ਵੀ ਆਪਾਂ ਜਾਣਦੇ ਆ, ਉਹ ਵੀ ਉੱਥੇ ਰੈਲੀ ਤੇ ਪਹੁੰਚੇ ਹੋਏ ਸੀ। and unfortunately ਜੈਜ਼ੀ ਵੀ ਨੇ ਅੱਜ ਸਾਡਾ ਸ਼ਾਮਲ ਹੋਣਾ ਸੀ, ਪਰ ਉਹ ਇਸ ਵੇਲੇ ਫਲਾਈਟ ਦੇ ਵਿੱਚ ਇੰਡੀਆ ਨੂੰ ਜਾ ਰਹੇ ਆ। again thank you Zora, ਤੁਸੀਂ ਸਾਡਾ ਸ਼ਾਮਲ ਹੋਇਆ। ਕਾਫੀ ਟਾਈਮ ਹੋ ਗਿਆ, I think we should take the next guest, ਉਹ ਜੁੜ ਚੁੱਕੇ ਆ। so legend folk singer Nachattar Gill ਨਾਲ ਤੁਸੀਂ ਆਪਣੇ ਦੀਵਾਲੀ ਗਾਲਾ last year, this year unfortunately ਨਹੀਂ ਹੋਇਆ, but Nachattar Gill ਨੇ ਕਾਫੀ ਉੱਥੇ ਜਿਹੜੇ ਰੰਗ ਲਾਏ ਸੀਗੇ। ਹਰਮਨ ਪਿਆਰੇ ਉਹ ਗੀਤਕਾਰ ਆ, and ਉਹ ਅੱਜ ਸਾਡੇ ਨਾਲ ਜੁੜੇ ਹੋਇਆ। ਸੋ ਆਓ ਰਲ ਕੇ ਆਪਾਂ ਇਹਨਾਂ ਦਾ ਸਵਾਗਤ ਕਰੀਏ ਅੱਜ ਦੇ ਪੰਜਾਬ ਬੋਲਦੇ ਪ੍ਰੋਗਰਾਮ ਦੇ ਵਿੱਚ। ਨਛੱਤਰ ਜੀ, ਜੀ ਆਇਆਂ ਨੂੰ ਤੇ ਸਤਿ ਸ਼੍ਰੀ ਅਕਾਲ। ਬਹੁਤ ਮਿਹਰਬਾਨੀ ਜੀ। ਪੰਜਾਬ ਬੋਲਦਾ ਤੁਸੀਂ ਟਾਈਟਲ ਹੀ ਬਹੁਤ
ਕਮਾਲ ਦਾ ਰੱਖਿਆ। ਔਰ ਵਾਕਈ ਪੰਜਾਬ ਨਹੀਂ, ਸਾਰੀ ਦੁਨੀਆ 'ਚ ਜਿੰਨੇ ਪੰਜਾਬੀ ਬੈਠੇ ਨੇ, ਜਿੰਨੇ ਕਿਸਾਨ ਬੈਠੇ ਨੇ, ਉਹ ਸਾਰੇ ਬੋਲ ਰਹੇ ਆ ਤੁਹਾਡੇ ਚੈਨਲ ਦੇ ਜ਼ਰੀਏ। ਤੁਸੀਂ ਇੱਕ ਸੀਨੀਅਰ ਆਰਟਿਸਟ ਆ, ਤੁਸੀਂ ਕਾਫੀ ਜਿਹੜੀ ਸਾਡੀ ਮਾਂ ਬੋਲੀ ਨੂੰ ਪ੍ਰਮੋਟ ਕੀਤਾ ਆ ਇੰਡੀਆ, ਤੁਸੀਂ ਜੰਪ ਵਾਲੇ ਉੱਥੇ ਰਹਿੰਦੇ ਰਹੇ ਆ, ਹੁਣ ਚਲ ਠੀਕ ਤੁਸੀਂ ਇੱਥੇ ਆਏ ਆ, ਇਸ ਵੇਲੇ ਤੁਸੀਂ ਉੱਥੇ ਨਹੀਂ, ਪਰ ਜੇ ਆਪਾਂ ਗੱਲ ਕਰੀਏ ਤੁਹਾਡੇ ਦਿਲ ਤੇ ਦਿਮਾਗ ਦਾ, ਉਹ ਕਿੱਥੇ ਰਹਿੰਦਾ ਹੈ ਤੇ ਕੀ ਕਹਿੰਦਾ ਹੈ ਅੱਜ ਦੇ ਹਾਲਾਤਾਂ ਦੇ ਵਿੱਚ? ਸਮਝ ਲਓ ਉੱਥੇ ਹੀ ਰਹਿੰਦੇ ਆ, ਕਿਉਂਕਿ ਰੋਜ਼ ਹੀ ਇਸ ਟੌਪਿਕ ਤੇ ਸ਼ਾਮੀ 6 ਵਜੇ ਬਹਿ ਜਾਈਦਾ TV ਦੇਖਣ, ਕਿਉਂਕਿ ਉੱਥੇ ਦਿਨ ਹੋ ਜਾਂਦਾ। ਮੈਂ, ਮੇਰੇ ਚਾਚਾ ਜੀ ਦਾ ਬੇਟਾ, I think we're just having a slight connection problem. ਫਿਰ ਤੋਂ ਆਉਣਗੇ, ਸੋ ਜਿੰਨੇ ਵੀ ਉਹਨਾਂ ਦੇ ਫੈਨਸ ਇੱਧਰ ਸਾਨੂੰ ਨਜ਼ਰ ਰਹੇ ਹੋ, ਅਸੀਂ ਗਿੱਲ ਸਾਹਿਬ ਨੂੰ ਫਿਰ ਲੈ ਕੇ ਆਉਂਦੇ ਆ। So like ਜਿੱਦਾਂ ਉਹਨਾਂ ਨੇ ਕਿਹਾ ਕਿ I want to go back to what Zora was saying ਕਿ ਜਦੋਂ ਆਪਾਂ front lines ਤੇ ਆਪਣੇ grandparents ਨੂੰ ਦੇਖਦੇ ਹਾਂ, ਬਜ਼ੁਰਗਾਂ ਨੂੰ ਦੇਖਦੇ ਹਾਂ, ਉੱਥੇ ਕਿੰਨੀ ਦਿੱਲੀ ਵਿੱਚ ਠੰਡ ਆ, ਦਿਲ ਤਾਂ ਬੜਾ ਹੀ ਦੁਖਦਾ ਆ। And you know what's amazing about this revolution, I'm calling it a revolution, is that it is being led by grandmothers and grandfathers who've essentially exchanged stone pavements for their warm beds. And I cannot think of something more inspiring than seeing our buzurg, our elderly, the ones who are leading the charge. Yeah. They're leading the charge. And like ek maine kya si kendi, main ta apna hai na basanti rang da, ਅਸੀਂ ਤਾਂ ਆਪਣਾ ਬਸੰਤੀ ਰੰਗ ਦੀ ਚੁੰਨੀਆਂ ਪਾ ਕੇ ਆ ਗਏ ਜੀ, ਰਾਈਟ, ਕਿਉਂਕਿ ਅਸੀਂ ਚਾਹੁੰਦੇ ਆ ਕਿ ਜਿਹੜੀਆਂ ਗਾਂ ਦੀਆਂ ਪੀੜ੍ਹੀਆਂ ਆ, ਅਸੀਂ ਉਹਨਾਂ ਨੂੰ ਅੱਖ ਦੇ ਵਿੱਚ ਅੱਖ ਮਿਲਾ ਕੇ ਦੇ ਸਕੀਏ। So what that means in English is that this grandmother who's on the front line said, I've come here with my saffron colored dress. Okay, basanti means is saffron, yeah. And basanti translates into the ultimate sacrifice of anything materialistic. Okay, so just think of how deep this is. She's saying, listen, I'm ready to leave everything behind, right, so that I can look my future generations in the eyes that I did something for you. These grandparents, these buzurg that are like our grandparents, that are on the front lines, are not doing this for themselves. They're sacrificing. They're doing it for you, they're doing it for me, they're doing it for the future generations. That is how deep, that is how big, Sukhi, it's sacrificing. This movement is. And while we wait, I'm not sure if our next guest is here or not, but that really just moves me. ਪਹਿਲਾਂ ਤਾਂ ਆਪਾਂ ਕਹਿ ਸਕਦੇ ਆਪਣਾ ਖੂਨ ਪਸੀਨਾ ਉਹ ਇਹਨਾਂ ਦੇ ਮਿੱਟੀ ਦੇ ਨਾਲ ਰਲਿਆ ਹੋਇਆ, ਉਤੋਂ ਦੀ ਇੰਨੀ ਵੱਡੀ ਸੈਕਰੀਫਾਈਸ ਜੋ ਆਪਣੇ ਘਰੋਂ ਬੇਕਾਰ ਹੋ ਕੇ ਇਹ ਇਸ ਵੇਲੇ ਦਿੱਲੀ ਪਹੁੰਚੇ ਹੋਏ ਆ। ਪਿੱਛੇ ਜਿਹੜੀਆਂ ਸਾਡੀਆਂ ਬੀਬੀਆਂ, ਤੁਸੀਂ ਬੀਬੀਆਂ ਦਾ ਜ਼ਿਕਰ ਕੀਤਾ, ਉਹ ਖੇਤੀਬਾੜੀ ਸੰਭਾਲਦੀਆਂ, ਜਿੰਨੇ ਚਿਰ ਉਹਨਾਂ ਦੇ ਬੰਦੇ ਇੱਥੇ ਨਾਣਿਆਂ ਦੇ ਉੱਤੇ ਬੈਠੇ ਹੋਏ ਆ। ਆਪਾਂ ਗੱਲ ਕੀਤੀ ਆ ਸੈਕਰੀਫਾਈਸ ਦੀ, ਗੱਲ ਕੀਤੀ ਆ ਮਨਦੀਪ, ਮੈਂ ਜ਼ਰੂਰ, ਮੈਨੂੰ ਪਤਾ ਵੀ ਹਾਲੇ ਇਸ ਵੇਲੇ ਮੇਰੇ ਕੋਲ ਸਿਰਫ 10 ਨਾਂ ਆ, ਪਰ ਜਿਹੜੇ ਉੱਥੇ ਅੰਦੋਲਨ ਦੇ ਵਿੱਚ ਪਹੁੰਚੇ ਹੋਏ ਆ, ਜਿਨ੍ਹਾਂ ਦੀਆਂ ਜਾਨਾਂ ਗਈਆਂ ਆ। I think there's 17 in total. 17 in total. I have 10 names, and I would like to, give them. I think थोड़ी जी recognition. परमात्मा करे उन्हें दी रूह nu शांति मिले. बाकी जड़ा परिवार है उन्हें पाना मनन दा ये बल बख्शन. So Baljinder from Ludhiana, Tana Singh from Mansa, Janik Raj Barnale ਤੋਂ, ਗੱਜਣ ਸਿੰਘ ਲੁਧਿਆਣੇ ਤੋਂ, ਗੁਰਜੰਤ ਮਾਨਸਾ ਤੋਂ, ਅਜੇ ਸਿੰਘ ਗਰਮੇਲ ਕੌਰ ਸੰਗਰੂਰ ਤੋਂ, ਕਤਾਬ ਸਿੰਘ ਜਿੰਦ ਤੋਂ, ਲਖਵੀਰ ਸਿੰਘ ਬਠਿੰਡੇ ਤੋਂ ਤੇ ਗੁਰੂਬਾਸ਼ ਸਿੰਘ। ਸੋ ਇਹ 3 ਨਾਂ ਸਾਡੇ ਕੋਲ ਹੈਗੇ ਆ ਜਿਨ੍ਹਾਂ ਦੀਆਂ ਜਾਨਾਂ ਉੱਥੇ ਦਿੱਲੀ ਦੇ ਵਿੱਚ ਜੋ ਉੱਥੇ ਸ਼ਹੀਦ ਹੋਇਆ। ਤੇ ਹੋਰ ਵੀ ਬਹੁਤ ਨਾਂ, ਜਿੱਦਾਂ ਤੁਸੀਂ ਕਹਿੰਦੇ ਹੋ ਸਕਦਾ ਵੀ ਹੋਰ ਵੀ ਨੇਮਸ ਹੋਣ ਇਹਨਾਂ ਦੇ, what their reasons were. It could be natural causes, I'm pretty sure, but still, what a way to go. It is, but they went with a purpose, right? So leaving with a purpose, I think, is better than not. But we have to dungyai dekhni pendi hai that what is happening right here in front of our eyes. For some of us, the first time we're witnessing something like this. And ethe gal hai na ekta di vi aa jandi hai. I think we're still waiting for Nachattar Gill, and then we have Gagan Kokri coming up next. But ekta di gal aa jandi hai. So we think of ekta, I wanted to talk about this when we had a little bit more time, but Punjab Bolda. Why did we name today Punjab Bolda? Because you know what? Yes, this is a movement for all Kisans. Okay, मैं थोड़े ज़्यादा अंग्रेजी बोलना है. Yes, this is a movement for all Kisans. But yes,
this is also a Sikh movement. Yes, this is also a Punjab movement. Let's not erase ourselves. And before we bring Nachattar Gill back, I'm going to finish this thought because this is important, okay? There's people who have influence in our community, and they're going to say things. Some things might sound woke, okay? There's one comment floating around on Instagram by a certain influencer who I know has good intentions, okay? But we have to be very careful with our words because people will jump on our words, okay? And then that one post that this is a all Kisans matter, saying this is not a Sikh matter, saying this is not a Punjab matter, it just lessened the oppression that Sikhs have faced in India for many, many years, okay? This is a Punjab movement, this is a Sikh movement, this is a Kisan movement, all Kisans. All of these things can coexist at once, okay? And we have to be very careful with our words that we are not erasing ourselves, that we are not erasing Sikhi, we're not erasing the oppression, the Sikhi and the trauma that Sikhs and in Punjab have faced by using words that essentially are erasing us. So we have to be very, very careful. So if you do see something on Instagram that sounds woke to you, think about what that person is saying. Think about what is written. Do your research, but please stop erasing us. ਨਛੱਤਰ ਜੀ ਤੁਹਾਡਾ ਫਿਰ ਤੋਂ ਸਵਾਗਤ ਹੈ ਪੰਜਾਬ ਬੋਲਦੇ ਪ੍ਰੋਗਰਾਮ ਦੇ ਵਿੱਚ। ਸੋ ਬਹੁਤ ਮਿਹਰਬਾਨੀ ਜੀ। ਹਾਂਜੀ ਕਨੈਕਸ਼ਨ ਪ੍ਰੋਬਲਮ ਕਰਕੇ ਅਸੀਂ ਤੁਹਾਨੂੰ ਟੁੱਟ ਗਏ ਆ। ਸੋ ਤੁਸੀਂ ਕਹਿ ਰਹੇ ਸੀ ਕਿ ਇਸ ਵੇਲੇ ਮੈਂ ਬਿਲਕੁਲ ਤੁਸੀਂ ਤਾਂ ਉੱਥੇ ਹੀ ਰਹਿ ਰਹੇ ਆ। ਅਸੀਂ ਤਾਂ ਪਿੰਡ ਹੀ ਆ ਜੀ। ਰੋਜ਼ ਹੀ ਇਸ ਟੌਪਿਕ ਤੇ ਗੱਲਾਂ ਹੁੰਦੀਆਂ ਕਿਉਂਕਿ ਮੈਂ ਆਪ ਬੜੀ ਖੇਤੀ ਕੀਤੀ ਹੈ, ਖੇਤੀਬਾੜੀ ਬੜੀ ਕੀਤੀ ਮੈਂ, ਮੇਰੇ ਪਰਿਵਾਰ ਨੇ, ਮੇਰੇ ਬ੍ਰਦਰ ਨੇ। ਅਸੀਂ ਮੈਂ ਤੇ ਬਲਦੀਪ ਮੇਰਾ ਚਾਚਾ ਜੀ ਦਾ ਬੇਟਾ ਰੋਜ਼ ਹੀ ਗੱਲਾਂ ਕਰਦੇ ਆ ਤੇ ਰੋਜ਼ ਹੀ ਡਿਊਟੀ ਲਾਉਣੇ ਉੱਥੋਂ ਕਿ ਟਰਾਲੀਆਂ ਭਰ ਕੇ ਜਾਓ। ਬ੍ਰਦਰ ਤੇ ਉੱਥੇ ਹੀ ਬੈਠਾ ਕਾਫੀ ਦਿਨ ਤੋਂ, ਕਾਫੀ ਸੰਗਤ ਲੈ ਕੇ। ਤੇ ਮੈਂ ਵੀ ਬਸ ਕੋਸ਼ਿਸ਼ ਕਰ ਰਿਹਾ ਕਿ ਨੈਕਸਟ ਵੀਕ, ਕਿਉਂਕਿ ਇੱਥੇ ਦਿਲ ਨਹੀਂ ਲੱਗਦਾ, ਹਮੇਸ਼ਾ ਉੱਥੇ ਹੀ ਹੁੰਦੇ ਆ ਕਿ ਸਾਨੂੰ ਵੀ ਉੱਥੇ ਜਾ ਕੇ ਸ਼ਾਮਲ ਹੋਣਾ ਚਾਹੀਦਾ ਕਿਉਂਕਿ ਜਿੰਨਾ ਉੱਥੇ ਜਾ ਕੇ ਇਹ ਸੰਘਰਸ਼ ਹੈ ਸਾਡਾ ਸਾਰਿਆਂ ਦਾ, ਸਾਰੀਆਂ ਕਮਿਊਨਿਟੀਆਂ ਦਾ, ਕਿਸਾਨਾਂ ਦਾ, ਕਿਉਂਕਿ ਕਿਸਾਨੀ ਨੂੰ ਮਾਰਨ ਲਈ ਜੀ ਤੋੜ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਥੇ, ਜਿਹੜੀ ਉੱਥੇ ਦੀ ਸਰਕਾਰ ਹੈਗੀ ਸਮੇਂ ਦੀ। ਸੋ ਇਹ ਮੈਨੂੰ ਪਤਾ ਨਹੀਂ ਕਿ ਉਹਨਾਂ ਨੂੰ ਕਿਉਂ ਨਹੀਂ ਸਮਝ ਲੱਗਦੀ ਕਿ ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਅੱਜ ਦੇ ਜਿਹੜੇ ਨੌਜਵਾਨ ਹੈਗੇ ਪੰਜਾਬ ਦੇ ਉਹ ਨਸ਼ੇ 'ਚ ਹੈਗੇ ਆ। ਸੋ ਇਹ ਪਤਾ ਲੱਗ ਗਿਆ, ਸਾਬਤ ਕਰਤਾ ਪੰਜਾਬ ਦੇ ਨੌਜਵਾਨਾਂ ਨੇ ਕਿ ਉੱਥੇ ਨਸ਼ਾ ਨਹੀਂ ਹੈ। ਦੇਖੋ ਤੁਸੀਂ ਮੇਰੇ ਖਿਆਲ 2 ਮਹੀਨੇ ਤੋਂ ਸੰਘਰਸ਼ ਚੱਲ ਰਿਹਾ ਔਰ 20-22 ਦਿਨ ਤੋਂ ਦਿੱਲੀ ਬੈਠੇ ਆ ਸਾਰੇ। ਸੋ ਜੇ ਨਸ਼ਾ ਹੁੰਦਾ ਤੇ ਹੁਣ ਤੱਕ ਵਾਪਸ ਚਲੇ ਜਾਣੇ ਸੀ, ਤੋੜ ਲੱਗ ਜਾਣੇ ਸੀ ਕਿਉਂਕਿ ਇੰਨੀ ਦੇਰ। ਬਟ ਬਹੁਤ ਜ਼ਿਆਦਾ ਇਸ ਵੇਲੇ ਸਾਰੀ ਦੁਨੀਆ 'ਚ ਬਹੁਤ ਜ਼ਿਆਦਾ ਜਿਹੜੀ ਇਹਨਾਂ ਦੀ ਵਿਰੋਧਤਾ ਹੋ ਰਹੀ ਹੈ ਬਿੱਲਾਂ ਦੀ। ਸਾਰੇ ਤੇ ਪਾਗਲ ਨਹੀਂ ਹੋ ਸਕਦੇ ਕਿ ਉੱਥੇ ਦੀ ਸਰਕਾਰ ਨੂੰ ਜ਼ਿਆਦਾ ਜਿਹੜੀ ਹੈਗੀ ਆ ਉਹਨਾਂ ਬਿੱਲਾਂ ਬਾਰੇ ਪਤਾ, ਉਹਨਾਂ ਨੂੰ ਉਹਦੇ ਫਾਇਦਿਆਂ ਬਾਰੇ ਪਤਾ। ਬਾਕੀ ਜਿਹੜੇ ਆ ਉਹਨਾਂ ਦਾ ਇਹ ਵੀ ਵਹਿਮ ਟੁੱਟ ਗਿਆ ਕਿ ਕਿਸਾਨ ਅੱਜ ਕੱਲ੍ਹ ਦਾ ਜਿਹੜਾ ਹੈ ਉਹ ਬੇਵਕੂਫ ਨਹੀਂ ਹੈ, ਪੜ੍ਹਿਆ ਲਿਖਿਆ ਹੈ ਕਿਸਾਨ। ਜੀ ਤੁਸੀਂ ਪੜ੍ਹਿਆਂ ਲਿਖਿਆਂ ਦੀ ਗੱਲ ਕਰਦੇ ਕਰਕੇ ਇਹ ਵੀ ਬਹੁਤ ਮੇਰੇ ਖਿਆਲ ਇਸ ਵੇਲੇ ਰੂਮਰਸ ਆ ਵੀ ਜਿਹੜੇ ਕਿਸਾਨ ਆ ਸਾਰੇ ਅਨਪੜ੍ਹ ਆ। ਤੁਸੀਂ ਜਵਾਨੀ ਦੀ ਗੱਲ ਕੀਤੀ ਹੈ, ਜਿਹੜੇ ਸਾਡੇ ਯੂਥ ਨੂੰ ਇਹਨਾਂ ਨੇ ਬੜਾ ਬਦਨਾਮ ਕੀਤਾ ਹੋਇਆ ਵੀ ਨਸ਼ੇ ਕਰਦੇ ਆ। ਸੋ ਇਹ ਬਹੁਤ ਵੱਡੀ ਚੀਜ਼ ਆ ਜਦੋਂ ਅਸੀਂ ਉੱਥੇ ਜਾ ਕੇ ਹੁਣ ਮੇਰੇ ਖਿਆਲ ਉਹਨਾਂ ਨੂੰ ਸਾਡੀ ਜਿਹੜੀ ਅਸਲੀਅਤ ਆ ਉਹ ਦਿਖਾਈ ਆ। ਤੁਹਾਨੂੰ ਕੀ ਲੱਗਦਾ ਕਿ ਕੋਈ ਹੱਲ ਹੋਊਗਾ ਕਿ ਜਿਹੜੇ ਅਸੀਂ ਇਹ ਜਿੱਤ ਕਰਕੇ ਫਿਰ ਅਸੀਂ ਵਾਪਸ ਪੰਜਾਬ ਮੁੜੋਂਗੇ? ਦੇਖੋ ਜੇ ਤੇ ਉਹਨਾਂ ਨੂੰ ਦੇਖੋ, ਜੇ ਉਹਨਾਂ ਨੂੰ ਹੁੰਦਾ ਕਿ ਅਸੀਂ ਉਹ ਥੋਪ ਰਹੇ ਆ ਕਾਨੂੰਨ, ਇਹਦੇ 'ਚ ਜਿਹੜੀ ਅਮੈਂਡਮੈਂਟ ਕਰਨ ਦੀ ਤਾਂ ਕੋਈ ਗੱਲ ਹੀ ਨਹੀਂ ਸੀ। ਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਠੀਕ ਕੀਤਾ ਹੋਇਆ ਸਾਰਾ ਕੁਛ, ਅਮੈਂਡਮੈਂਟ ਉਸੇ ਚੀਜ਼ 'ਚ ਹੁੰਦੀ ਹੈ ਕਿ ਸਾਡੇ ਤੋਂ ਕੋਈ ਗਲਤੀ ਰਹਿ ਗਈ। ਕੋਈ ਗਲਤੀ ਨਹੀਂ, ਪੂਰੇ ਤਾਂ ਪੂਰੇ ਕਾਨੂੰਨ ਹੀ ਜਿਹੜੇ ਹੈਗੇ ਆ। ਕਿਉਂਕਿ ਮੈਨੂੰ ਪਤਾ ਆੜ੍ਹਤੀ ਕੋਲੋਂ ਅਸੀਂ ਕੁਛ ਵੀ ਕਦੇ ਵੀ ਜ਼ਰੂਰਤ ਪੈਂਦੀ, ਕੋਈ ਬਿਮਾਰ ਹੋ ਗਿਆ। ਮੇਰੇ ਨਾਲ ਇੱਕ ਇੰਸੀਡੈਂਟ ਹੋਇਆ ਸੀ ਕਿ ਮੈਂ ਅਜੇ ਸ਼ੁਰੂ ਕੀਤਾ ਸੀ ਗਾਉਣਾ। ਸੋ ਬਾਈ ਚਾਂਸ ਜਦੋਂ ਨਵਾਂ ਸਿੰਗਰ ਹੁੰਦਾ ਤਾਂ ਉਹਨੂੰ ਕਈ ਵਾਰ ਪਾਰਟੀ ਜਿੱਥੇ ਹੁੰਦੀ ਉਹ ਪੈਸੇ ਹੀ ਨਹੀਂ ਦਿੰਦੇ। ਸੋ ਪੈਸੇ ਨਹੀਂ ਦਿੱਤੇ, ਸਿੱਧਾ ਡੈਡੀ ਤੋਂ ਡਰਦਾ ਸੀ ਕਿ ਪੈਸੇ ਕਿਵੇਂ ਮੰਗਣੇ, ਸਿੱਧਾ ਆੜ੍ਹਤੀ ਕੋ ਗਿਆ, ਉਹ ਜਿੰਨੀ ਪੇਮੈਂਟ ਬਣਦੀ ਸੀ ਮੁੰਡਿਆਂ ਨੂੰ ਲੈ ਕੇ ਦਿੱਤੀ। ਸੋ ਇਹ ਜਿਹੜਾ ਆੜ੍ਹਤੀ ਦਾ ਔਰ ਕਿਸਾਨ ਦਾ ਰਿਸ਼ਤਾ, ਮਜ਼ਦੂਰਾਂ ਦਾ ਰਿਸ਼ਤਾ, ਉਹ ਜਿਹੜਾ ਉਹ ਖਤਮ ਕਰਨ ਤੇ ਜਿਹੜਾ ਵੱਡੇ ਘਰਾਣੇ ਤੁਰੇ ਹੋਏ ਆ। ਔਰ ਇਸ ਗੱਲ ਦਾ ਸਭ ਨੂੰ ਪਤਾ ਹੈ ਕਿ ਇਹ ਜਿਹੜੇ ਕਾਨੂੰਨ ਹੈਗੇ ਆ ਇਹ ਸਾਡੇ ਲਈ ਬਹੁਤ ਮਾਰੂ ਆ।
ਕੇ ਬੈਠਣ ਹੁਣ ਜੀ। ਠੰਡ ਦੇ ਵਿੱਚ ਬੈਠੇ ਆ ਕਈ ਦਿਨ ਹੋ ਗਏ ਆਪਾਂ ਵੇਖ ਰਹੇ ਆ ਨਵੰਬਰ 26 ਤੋਂ ਇਹ ਚੱਲਦਾ ਆ ਰਿਹਾ ਆ ਜੀ, ਆਪਾਂ ਵੀ ਜੀ, ਇਸ ਜੀ। ਵੇਲੇ ਨਿਊਜ਼ ਵੇਖ ਕੇ ਆਪਣੇ ਵੀ ਦਿਲ ਡੋਲਦੇ ਆ ਵੀ ਪਤਾ ਨਹੀਂ ਕੋਈ ਨਾ ਕੋਈ ਇਹਦੀ ਸੋਲੂਸ਼ਨ ਹੋਊਗਾ ਆਪਾਂ ਜਿੱਤ ਕੇ ਜਾਓਗੇ ਕਿ ਨਹੀਂ ਉਹਨਾਂ ਦੇ ਵਾਸਤੇ ਇਹ ਆੜੀ ਕੀ ਪਈ ਤੁਸੀਂ ਕਹਿਣਾ ਆੜੀ ਚਾਹੋਗੇ? ਹੀ ਪਈ ਹੋਈ ਹੈ ਕਿ ਕਿਉਂਕਿ ਅੱਗੇ ਜਿਹੜੇ ਹੈਗੇ ਆ ਸਮਝ ਲਓ ਪਹਿਲਾਂ ਨੋਟਬੰਦੀ ਹੋ ਗਈ ਉਹ ਵੀ ਲੋਕਾਂ ਨੇ ਮੰਨ ਲਈ ਫਿਰ ਜਦੋਂ ਕਰੋਨਾ ਹੋਇਆ ਤੇ ਉਦੋਂ ਵੀ ਤਾਲੀਆਂ ਥਾਲੀਆਂ ਜਿਹੜੀਆਂ ਲੋਕਾਂ ਨੇ ਮਗਰ ਲੱਗ ਕੇ ਵਜਾਤੀਆਂ ਹਨਾ ਉਹਨਾਂ ਨੂੰ ਲੱਗਦਾ ਕਿ ਸਾਰੀਆਂ ਚੀਜ਼ਾਂ ਅਸੀਂ ਜੋ ਕਰ ਰਹੇ ਹਾਂ ਉਹ ਸਾਰੀ ਦੁਨੀਆ ਜਿਹੜੇ ਹੈ ਪੰਜਾਬ ਦੇ ਜਾਂ ਇੰਡੀਆ ਦੇ ਜਿਹੜੇ ਲੋਕ ਹੈਗੇ ਉਹ ਮੰਨ ਰਹੇ ਆ ਲੇਕਿਨ ਇਹ ਜਿਹੜੀ ਸਿੱਖ ਕੌਮ ਕਹਿ ਲਈਏ ਜਾਂ ਪੰਜਾਬ ਜਿਹੜਾ ਹੈ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਖੜ ਜਾਂਦੇ ਆ ਜਦੋਂ ਵੀ ਉਹਨਾਂ ਤੇ ਭਾਰੀ ਪੈਂਦੀ ਉਹਨਾਂ ਨੂੰ ਲੱਗਦਾ ਕਿ ਸਾਡੇ ਜਿਹੜੇ ਹੱਕ ਜਿਹੜੇ ਉਹ ਖੋਏ ਜਾ ਰਹੇ ਆ ਇਹ ਜਿਵੇਂ ਸਿੰਗਰ ਦੀ ਇੱਕ ਡਿਊਟੀ ਲੱਗ ਜਾਂਦੀ ਕਿਉਂਕਿ ਸਿੰਗਰ ਨੇ ਉੱਥੇ ਜਾ ਕੇ ਤਲਵਾਰ ਨਹੀਂ ਚਲਾਉਣੀ ਹੁੰਦੀ ਉਹਦਾ ਇੱਕ ਹੁੰਦਾ ਕੰਮ ਕਿ ਉਹਨੇ ਆਪਣੇ ਗੀਤਾਂ ਦੇ ਜ਼ਰੀਏ ਜੋਸ਼ ਭਰਨਾ ਜਿਵੇਂ 10ਵੇਂ ਪਾਤਸ਼ਾਹ ਨੇ ਆਪਣੇ ਦਰਬਾਰ 'ਚ ਜਿਹੜੇ ਢਾਡੀ ਸਿੰਘ ਰੱਖੇ ਸੀ ਉਹ ਜੋਸ਼ ਭਰਨੇ ਨੂੰ ਰੱਖੇ ਸੀ ਕਿ ਜਿਹੜੀ ਬਾਕੀ ਲੋਕ ਹੈਗੇ ਉਹਨਾਂ 'ਚ ਜੋਸ਼ ਭਰਿਆ ਜਾਵੇ ਤਾਂ ਕਿ ਉਹ ਅੱਗੇ ਜਾ ਕੇ ਸੰਘਰਸ਼ ਕਰਨ ਆਪਣੇ ਹੱਕਾਂ ਲਈ ਸੋ ਇਹ ਵੀ ਉਹੀ ਗੱਲ ਹੈ ਕਿ ਕੱਲਾ ਕੱਲਾ ਸਿੰਗਰ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ ਉੱਥੇ ਜਾ ਕੇ ਕਾਫੀ ਜਿਹੜੇ ਬੰਦੇ ਹੈਗੇ ਉਹ ਤਾਂ ਬੈਠੇ ਹੀ ਆ 2.5 ਮਹੀਨੇ ਤੋਂ 2 ਮਹੀਨੇ ਤੋਂ ਹੁਣ ਦਿੱਲੀ ਬੈਠੇ ਆ 20-25 ਦਿਨ ਤੋਂ ਸੋ ਵਾਕਈ ਅਸੀਂ ਵੀ ਮੈਂ ਰੋਜ਼ ਹੀ ਹੁੰਦੇ ਉੱਥੇ ਹੀ ਆ ਲੇਕਿਨ ਪਹੁੰਚ ਜਾਵਾਂਗੇ ਕ੍ਰਿਸਮਸ ਤੇ ਜੀ ਅੱਜ ਜੇ ਤੁਸੀਂ ਉੱਥੇ ਹੁੰਦੇ ਹੋ ਸਟੇਜ ਦੇ ਉੱਤੇ ਹੁੰਦੇ ਮੈਨੂੰ ਪਤਾ ਤੁਸੀਂ ਆਪਣਾ ਯੋਗਦਾਨ ਵੀ ਆਪਣੀ ਬੁਲੰਦ ਆਵਾਜ਼ ਦੇ ਨਾਲ ਉੱਥੇ ਤੁਸੀਂ ਦਿੰਦੇ ਸੋ ਅੱਜ ਤੁਸੀਂ ਚਾਹੋ ਪੰਜਾਬੀ ਦੇ ਉੱਤੇ ਆਪਣੀ ਆਵਾਜ਼ ਦੇ ਵਿੱਚ ਜੇ 2 ਬੋਲ ਤੁਸੀਂ ਸਾਨੂੰ ਸ਼ੇਅਰ ਕਰੋ ਮੈਂ ਸਾਰੀ ਦੁਨੀਆ ਲਈ ਹਮੇਸ਼ਾ ਅਰਦਾਸ ਵੀ ਕਰਦਾ ਰਹਿਣਾ ਕਿ ਅਰਦਾਸ ਕਰਾਂ ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ ਦਾਤਾ ਤੂੰ ਬਖਸ਼ਣਹਾਰਾ ਕਰ ਸਭ ਦਾ ਪਾਰ ਉਤਾਰਾ ਮੇਰੇ ਪ੍ਰੀਤਮਾ ਜੀਓ ਸੋ ਮੈਂ ਗਾਣਾ ਇੱਕ ਪਰਸੋਂ ਹੀ ਰਿਕਾਰਡ ਕੀਤਾ ਕਿਸਾਨੀ ਸੰਘਰਸ਼ ਲਈ ਉਹ ਕੱਲ ਜਾਂ ਪਰਸੋਂ ਰਿਲੀਜ਼ ਕਰਾਂਗੇ ਉਹ ਮੈਂ 2 ਬੋਲ ਤੁਹਾਡੇ ਨਾਲ ਸਾਂਝੇ ਕਰਦਾ ਸਾਡੇ ਨਾਲ ਪੰਗਾ ਲੈਣਾ ਮਹਿੰਗੇ ਮੁੱਲ ਤੈਨੂੰ ਪੈਣਾ ਸਾਡੇ ਨਾਲ ਪੰਗਾ ਲੈਣਾ ਮਹਿੰਗੇ ਮੁੱਲ ਤੈਨੂੰ ਪੈਣਾ ਅਣਖੀ ਸਰਦਾਰ ਸੂਰਮੇ ਓਏ ਪਤਾ ਨਹੀਂ ਜਨਾਬ ਨੂੰ ਆਕੜ ਤੇਰੀ ਭੰਨ ਕੇ ਦਿੱਲੀਏ ਓਏ ਮੁੜਾਂਗੇ ਪੰਜਾਬ ਨੂੰ ਆਕੜ ਤੇਰੀ ਭੰਨ ਕੇ ਦਿੱਲੀਏ ਹੋ ਸਾਂਝਾ ਸੰਘਰਸ਼ ਮੋਰਚਾ ਆਪਣੇ ਹੱਕਾਂ ਲਈ ਅੜਿਆ MP ਹਰਿਆਣਾ UP ਪੰਜਾਬ ਦੇ ਨਾਲ ਹੀ ਖੜਿਆ ਅੱਤਵਾਦੀ ਵੱਖਵਾਦੀ ਦੇ ਓਏ ਦਿੱਤੇ ਨੇ ਖਿਤਾਬ ਤੂੰ ਆਕੜ ਤੇਰੀ ਭੰਨ ਕੇ ਦਿੱਲੀਏ ਓਏ ਮੁੜਾਂਗੇ ਪੰਜਾਬ ਨੂੰ ਆਕੜ ਤੇਰੀ ਭੰਨ ਕੇ ਦਿੱਲੀਏ ਵਿੱਚ ਵੀ ਜੋਸ਼ ਆ ਗਿਆ ਬਿਲਕੁਲ ਜੀ ਕਰਦਾ ਵੀ ਅਸੀਂ ਵੀ ਉੱਥੇ ਹੋਈ ਤੇ ਇਦਾਂ ਹੀ ਉਹਨਾਂ ਦੀ ਆਕੜ ਭੰਨਦੇ ਹਮੇਸ਼ਾ ਬਿਲਕੁਲ ਕਾਲੇ ਕਾਨੂੰਨ ਵਾਪਸ ਲਿਆ ਕੇ ਇਹਨਾਂ ਨੇ ਫੇਰ ਉੱਥੇ ਅਜੇ ਮਹੀਨਾ ਭੰਗੜੇ ਪਾ ਕੇ ਆਉਣੇ ਪੰਜਾਬੀਆਂ ਨੇ ਸੋ ਆ ਗੀਤ ਤੁਹਾਡਾ ਕੁਝ ਦਿਨਾਂ ਤੱਕ ਰਿਲੀਜ਼ ਹੋ ਰਿਹਾ ਆ ਪਰਸੋਂ ਰਿਲੀਜ਼ ਕਰ ਦਿਆਂਗੇ ਓਕੇ ਆਈ ਕੈਨਟ ਵੇਟ ਟੂ ਹੀਅਰ ਇਟ ਐਂਡ ਦੈਨ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਜਿੱਤੇ ਫਿਰ ਉਹਦਾ ਗੀਤ ਦੀ ਵੀ ਅਸੀਂ ਉਡੀਕ ਕਰਾਂਗੇ ਨਛੱਤਰ ਜੀ ਹਮੇਸ਼ਾ ਦੀ ਤਰ੍ਹਾਂ ਤੁਸੀਂ ਸਾਡੇ ਨਾਲ ਜੁੜਦੇ ਇੰਨਾ ਪਿਆਰ ਕਰਦੇ ਆ ਸਾਡੇ ਚੈਨਲ ਨੂੰ ਤੁਹਾਡਾ ਧੰਨਵਾਦ ਥੈਂਕ ਯੂ ਸੋ ਮਚ ਤੁਸੀਂ ਅੱਜ ਜੁੜੇ ਬਹੁਤ ਮਿਹਰਬਾਨੀ ਚੈਨਲ ਪੰਜਾਬ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਥੈਂਕ ਯੂ ਜੀ ਸੁਣ ਕੇ ਨਾ ਜੋਸ਼ ਜਿਹਾ ਆ ਗਿਆ ਯੂ ਨੋ ਹਿਸ ਸੌਂਗਸ ਆਲਵੇਜ਼ ਹੈਵ ਦੈਟ ਵੀ ਜਾਂ ਤਾਂ ਨਾ ਬਿਲਕੁਲ ਮੈਲੋ ਹੋਣ ਜਾਂ ਤਾਂ ਫਿਰ ਇਦਾਂ ਬਿਲਕੁਲ ਚੱਕਵੇਂ ਹੁੰਦੇ ਆਈ ਨੋ ਮੇਰਾ ਤਾਂ ਐਂਡ ਯੂ ਨੋ ਦੈਟਸ ਦ ਥਿੰਗ ਦੈਟਸ ਦ ਪਾਵਰ ਆਫ ਮਿਊਜ਼ਿਕ ਦੈਟ ਇਜ਼ ਇਟਸ ਬਿਊਟੀਫੁਲ ਸੋ ਸਪੀਕਿੰਗ ਆਫ ਦ ਪਾਵਰ ਆਫ ਮਿਊਜ਼ਿਕ ਹੁਣ ਆਪਾਂ ਇੱਥੇ ਹੁਣ ਕੈਨੇਡਾ ਤੇ ਵਾਪਸ ਗੱਲ ਲੈ ਕੇ ਆਉਂਦੇ ਆ coming up next ek aur young somebody here born and raised here and ਉਹਨਾਂ ਨੇ ਹਨਾ ਇੱਥੇ ਆਪਣੀ ਡਾਂਸ ਅਕੈਡਮੀ ਇੱਕ ਸ਼ੁਰੂ ਕੀਤੀ ਆ ਕਿ ਬੱਚਿਆਂ ਦਾ ਲਗਾ ਪੰਜਾਬੀ ਸੱਭਿਆਚਾਰ ਪੰਜਾਬੀ ਬੋਲੀ ਪੰਜਾਬੀ ਜਿਹੜੇ ਸਾਡੇ ਆਰਟਸ ਨੇ ਭੰਗੜਾ ਆ ਗਿੱਧਾ ਹੈ ਉਹਦੇ ਨਾਲ ਲੱਗੇ ਸ਼ੀ ਇਜ਼ ਵੈਰੀ ਇਨਵੋਲਵਡ ਤੇ ਲਾਈਕ ਵੀ ਸੈਡ ਸੁਖੀ there's an effect that this movement is happening on the hybrid generation, right? Like the hybrid South Asians. And everyone's kind of just trying to, some people are trying to still navigate their feelings and emotions. Other people are learning because it's all very new, right? It is very new, and other people are channeling how they're feeling through their art. Right. And this is one of those people. And so I want to welcome to the show, it's a very special presentation that she put together with some of her peers from her academy. So let's welcome. Actually, I think before her we have our next guest on. So there's been a little switch in the lineup.
ਲਾ ਮੈਂ ਐਵੇਂ ਪਹਿਲਾਂ ਹੀ ਮੈਂ ਗੈਸ ਤੇ ਪੈਰ ਰੱਖ ਲਿਆ। ਪਰ ਪਤਾ ਕੀ ਵਧੀਆ ਹੈ ਕਿ ਹੁਣ ਆਪਾਂ ਹੁਣ ਐਰਿਕਾ ਵਾਸਤੇ ਥੋੜੀ ਜੀ ਉਹਨਾਂ ਦੇ ਡਰਮ ਰੋਲ ਹੋ ਗਈ ਆ, ਪਰ ਉਸ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਆਪਾਂ ਜਿਹੜੇ ਸਾਡੇ ਲੋਕਲ ਕਲਾਕਾਰ ਬਹੁਤ ਜੁੜੇ ਆ ਜਿਨ੍ਹਾਂ ਨੇ ਆਈ ਥਿੰਕ ਪੰਜਾਬੀ ਮਾਂ ਬੋਲੀ ਨੂੰ ਬਹੁਤ ਚਿਰਾਂ ਤੋਂ ਪ੍ਰਮੋਟ ਕੀਤਾ ਆ। ਜੇ ਅਸੀਂ ਪੰਜਾਬ ਦੀ ਅੱਜ ਗੱਲ ਕਰਦੇ ਹਾਂ, ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ, ਰੰਗਲਾ ਪੰਜਾਬ ਜਦੋਂ ਸੁਣਦੇ ਇੱਕੋ ਹੀ ਨਾਂ ਜ਼ਬਾਨ ਤੇ ਆਉਂਦਾ ਤੇ ਉਹ ਹੈਗਾ ਸਾਡੇ ਹਰਮਨ ਪਿਆਰੇ ਸਰਬਜੀਤ ਚੀਮਾ ਜੀ, ਜੋ ਕਿ ਇੱਥੇ ਲੋਕਲ ਆ। ਇਹਨਾਂ ਨੇ ਵੀ ਆਈ ਥਿੰਕ ਇੱਕ ਲੋਕਲ ਗਾਇਕ ਕਰਨ ਲਈ ਇੱਕ he waved the sort of paved the path we all for them. dance to Sarabjit Cheema songs all the time. So we'll come back to I was going to say it's Erica Verk from Dance with Filmy Academy. So we're going to come back to Erica. Yes. So Erica, if you're listening, मैं कोई ना मैं फिर पंप मार दूंगी, right? But उस तो पहला Mr. Rangla Punjab. Yes. So Mr. Rangla Punjab, the one and only ਸਾਡੇ ਹਰਮਨ ਪਿਆਰੇ ਸਰਬਜੀਤ ਚੀਮਾ ਅੱਜ ਦੇ ਪੰਜਾਬ ਬੋਲਦੇ ਪ੍ਰੋਗਰਾਮ ਵਿੱਚ ਸਾਨੂੰ ਸ਼ਾਮਲ ਆ। ਸੋ ਚੀਮਾ ਜੀ ਤੁਹਾਡਾ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮਿਹਰਬਾਨੀ ਜੀ, ਤੁਹਾਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਦਰਸ਼ਕਾਂ ਨੂੰ ਪੂਰੇ ਵਰਲਡ ਵਾਈਡ ਸਾਰਿਆਂ ਨੂੰ, ਜਿੰਨੇ ਵੀ ਚੈਨਲ ਪੰਜਾਬੀ ਦੇ ਦਰਸ਼ਕ ਨੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ। ਤੁਸੀਂ ਦਸੰਬਰ 5 ਨੂੰ ਜਿਹੜੀ ਰੈਲੀ ਹੋਈ ਸੀਗੀ, ਕਾਫਲਾ ਜਿਹੜਾ ਗਿਆ ਸੀਗਾ ਕਲੋਵਰਡੇਲ ਦੇ ਵਿੱਚ, ਤੁਸੀਂ ਉਹਦੇ ਵਿੱਚ ਸ਼ਾਮਲ ਸੀ। ਥੋੜ੍ਹਾ ਜਿਹਾ ਸਾਨੂੰ ਦੱਸੋ, ਤੁਸੀਂ ਇਹਦੇ ਵਿੱਚ ਸ਼ਾਮਲ ਹੋਏ, ਕੀ ਤੁਹਾਡੀ ਫੀਲਿੰਗ ਸੀ ਉਸ ਵੇਲੇ ਤੇ ਮਾਹੌਲ ਕੀ ਸੀ? ਇਹ ਮਾਹੌਲ ਤੇ ਜ਼ਬਰਦਸਤ ਸੀਗਾ ਜੀ। ਬਹੁਤ ਸਾਰੀਆਂ ਕਾਰਾਂ ਸੀ, ਮੇਰੇ ਖਿਆਲ ਮੋਰ ਦੈਨ 1000 ਕਾਰਸ ਹੋਣਗੀਆਂ, ਔਰ ਬਹੁਤ ਜ਼ਿਆਦਾ ਜੀ ਜਜ਼ਬਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਬਹੁਤ ਵਧੀਆ ਸੀ ਸਾਰਾ ਮਾਹੌਲ ਬੜਾ, ਔਰ ਲੱਗਦਾ ਸੀ ਵੀ ਲੋਕ ਦਿਲ ਤੋਂ ਲੋਕਾਂ ਨੂੰ ਜਿਹੜਾ ਉਹ ਸੱਟ ਲੱਗੀ ਆ, ਦਿਲੋਂ ਲੋਕ ਦੁਖੀ ਨੇ, ਔਰ ਲੋਕ ਦਿਲ ਤੋਂ ਸਪੋਰਟ ਕਰਨੀ ਚਾਹੁੰਦੇ ਨੇ ਫਾਰਮਰਸ ਦੀ। ਜੋ ਸਾਡਾ ਅਸੀਂ ਉਸ ਘਰਾਂ ਦੇ ਨਾਲ, ਉਸ ਫੈਮਿਲੀ ਨਾਲ, ਉਸ ਘਰਾਣਿਆਂ ਨਾਲ ਜੁੜੇ ਹੋਏ ਆ, ਫਾਰਮਰਸ ਘਰਾਣਿਆਂ ਵਿੱਚੋਂ ਮੈਕਸੀਮਮ ਲੋਕੀ ਇੱਥੇ ਆਏ ਨੇ ਤੇ ਉਹ ਜਜ਼ਬਾ ਦੇਖਣ ਨੂੰ ਮਿਲਿਆ। ਔਰ ਮੈਂ ਆਪਣਾ ਫਰਜ਼ ਸਮਝ ਕੇ ਮੈਨੂੰ ਵੀ ਲੱਗਿਆ ਜਾਣਾ ਚਾਹੀਦਾ। ਮੈਂ ਦਿਲੋਂ, ਮੈਂ ਕੋਈ ਮੀਡੀਆ ਅਰੇਂਜ ਨਹੀਂ ਕੀਤਾ, ਮੈਂ ਕਿਸੇ ਨੂੰ ਬੁਲਾਇਆ ਨਹੀਂ, ਅਸੀਂ ਆਪਣਾ ਪਰਿਵਾਰ ਆਪਣੀ ਗੱਡੀ ਦੇ ਵਿੱਚ ਗਏ ਆ, ਜੋ ਕਿ ਇੱਕ ਮੇਰਾ ਫਰਜ਼ ਮੈਨੂੰ ਲੱਗਿਆ, ਮੈਂ ਉਸ ਦਿਨ ਹਾਜ਼ਰੀ ਲਾ ਕੇ ਆਇਆ ਜੀ। ਯੈਸ। ਜੇ ਆਪਾਂ ਗੱਲ ਕਰੀਏ ਤੁਹਾਡੀ ਜਿਹੜੀ ਕਰੀਅਰ ਆ, ਤੁਸੀਂ ਇੱਕ ਕਾਫੀ ਸੀਨੀਅਰ ਆਰਟਿਸਟ ਹੈਗੇ ਆ, ਬਹੁਤ ਚਿਰ ਹੋ ਗਿਆ ਤੁਹਾਨੂੰ ਪੰਜਾਬੀ ਮਾਂ ਬੋਲੀ ਇਸ ਇੰਡਸਟਰੀ ਦੇ ਵਿੱਚ ਜੁੜਿਆ ਨੂੰ। 96 ਦੇ ਵਿੱਚ ਤੁਸੀਂ ਬੰਬੇ ਨੂੰ ਗਏ ਸੀ, ਜਿੱਥੇ ਤੁਸੀਂ ਆਪਣੀ ਪਹਿਲੀ ਕਸੈਟ ਰਿਲੀਜ਼ ਕੀਤੀ ਸੀਗੀ। ਸੋ ਕਾਫੀ ਤੁਸੀਂ ਕਹਿ ਸਕਦੇ ਉਹ ਮੁਲਕ ਨੇ, ਕੰਟਰੀ ਨੇ ਤੁਹਾਨੂੰ ਕਾਫੀ ਦਿੱਤਾ ਆ। ਬੰਬੇ ਦੀ ਆਪਾਂ ਗੱਲ ਕਰਦੇ ਹਾਂ, ਅੱਜ ਆਪਾਂ ਬਾਲੀਵੁੱਡ ਇੰਡਸਟਰੀ ਦੀ ਜੇ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜਾ ਸਪੋਰਟ ਆਪ ਨੂੰ ਮਿਲਣਾ ਚਾਹੀਦਾ ਸੀ ਉੱਥੇ ਕਰਕੇ, ਕਾਫੀ ਸਾਡੀ ਪੰਜਾਬੀ ਨੇ ਵੀ ਵੱਧ ਚੜ੍ਹ ਕੇ ਹਿੱਸਾ ਉਹਨਾਂ ਦੀ ਇੰਡਸਟਰੀ ਦੇ ਵਿੱਚ ਪਾਇਆ, ਕੀ ਉਹ ਆਪਾਂ ਨੂੰ ਮਿਲਿਆ? ਨਹੀਂ ਜੀ, ਬਿਲਕੁਲ ਨਹੀਂ ਮਿਲਿਆ। ਬੰਬੇ ਜਿਹੜੀ ਇਫੈਕਟ ਗੱਲ ਹੈਗੀ ਹੈ ਕਿ ਬੰਬੇ 'ਚ ਪੰਜਾਬੀ ਸਿੰਗਰਸ ਦਾ, ਪੰਜਾਬੀ ਆਰਟਿਸਟਾਂ ਦਾ, ਜਿਹੜੇ ਲੋਕ ਜਾ ਕੇ ਉੱਥੇ ਗਰੋ ਅਪ ਹੋਏ ਆ ਜਾਂ ਪੰਜਾਬ ਤੋਂ ਹਿੱਟ ਹੋ ਕੇ ਗਏ ਨੇ, ਪੰਜਾਬੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਬਾਲੀਵੁੱਡ ਨੂੰ। ਔਰ ਬਾਲੀਵੁੱਡ ਨੇ ਹੁਣ ਬਿਲਕੁਲ ਹੱਥ ਪਿੱਛੇ ਖਿੱਚੇ ਆ। ਪੰਜਾਬੀ ਆਰਟਿਸਟ ਨੇ ਉੱਥੇ, ਪੰਜਾਬੀ ਐਕਟਰਸ ਨੇ, ਉਹਨਾਂ ਨੇ ਵੀ ਹੱਥ ਖਿੱਚੇ ਆ। ਉਹ ਕਿਹੜੀ ਗੱਲੋਂ ਡਰਦੇ ਆ ਜਿਹੜੇ ਫਾਰਮਰਸ ਦੇ ਹੱਕ ਦੇ ਵਿੱਚ ਆ ਕੇ ਨਹੀਂ ਬੋਲ ਰਹੇ, ਨਹੀਂ ਖੜ ਰਹੇ? ਇਹਦੇ ਪਿੱਛੇ ਰੀਜ਼ਨ ਕੀ ਆ, ਇਹ ਸਮਝ ਤੋਂ ਬਾਹਰ ਹੈ। ਬਾਲੀਵੁੱਡ ਬਿਲਕੁਲ ਪਿੱਛੇ ਲੁਕਿਆ ਛੁਪਿਆ ਹੋਇਆ, ਮੈਂ ਕਹਿ ਸਕਦਾ ਜੀ। ਜਦੋਂ ਅਸੀਂ ਤੁਹਾਡਾ ਨਾਂ ਲੈਂਦੇ ਆ, ਹਰੇਕ ਦੀ ਆਈ ਥਿੰਕ ਸਿੰਗਰ ਦੀ ਇੱਕ ਐਂਥਮ ਹੁੰਦੀ ਆ, ਜਿੱਦਾਂ ਅਸੀਂ ਸ਼ੋਅ ਦੇ ਜ਼ਿਕਰ 'ਚ ਸ਼ੁਰੂਆਤ 'ਚ ਜ਼ਿਕਰ ਕੀਤਾ ਸੀਗਾ ਰੰਗਲਾ ਪੰਜਾਬ। ਜਦੋਂ ਰੰਗਲਾ ਪੰਜਾਬ ਜਦੋਂ ਤੁਹਾਡਾ ਗੀਤ ਰਿਲੀਜ਼ ਹੋਇਆ ਸੀਗਾ, ਸਾਨੂੰ ਸਿਰਫ ਆਈ ਥਿੰਕ ਖੇਤ ਹੀ ਖੇਤ ਨਜ਼ਰ ਆਉਂਦੇ ਸੀਗੇ। ਉਹ ਪਿਪਲਾਂ, ਉਹ ਛਾਵਾਂ, ਸਾਡੀ ਜਿਹੜੀ ਧਰਤੀ ਮਾਂ ਆ, ਉਹਦੇ ਗੀਤ ਬਾਰੇ ਥੋੜ੍ਹਾ ਜਿਹਾ ਦੱਸੋ। ਤੁਹਾਨੂੰ ਜਦੋਂ ਪਹਿਲਾਂ ਤੁਸੀਂ ਰਿਲੀਜ਼ ਕੀਤਾ, ਕੀ ਤੁਹਾਨੂੰ ਉਹ ਗੀਤ ਦੀ ਜਿਹੜੀ ਫੀਡਬੈਕ ਮਿਲੀ ਸੀ? ਅਤੇ ਹਾਲੇ ਵੀ ਇੰਨੇ ਸਾਲ ਹੋ ਗਏ ਉਹਨੂੰ ਰਿਲੀਜ਼ ਹੋਏ ਨੂੰ, ਹਾਲੇ ਵੀ ਉਹ ਇੱਕ ਗੀਤ ਆ ਜੋ ਕਿ ਮੇਰਾ ਖਿਆਲ ਸਾਡੇ ਗੱਡੀਆਂ ਦੇ ਵਿੱਚ, ਸਾਡੇ USB ਦੇ ਵਿੱਚ, ਜਦੋਂ ਅਸੀਂ ਪੰਜਾਬ ਦਾ ਕੋਈ ਜ਼ਿਕਰ ਕਰੀਏ, ਉਹ ਗੀਤ ਸਾਡੇ ਮਨ ਦੇ ਵਿੱਚ ਆਉਂਦਾ, ਐਵਰਗ੍ਰੀਨ ਗੀਤ ਹੈ। ਈਵਨ ਜਿਹੜਾ ਤੁਹਾਡਾ ਉਹ ਗੀਤ ਸੀਗਾ, ਮੇਰੇ ਹਾਲੇ ਵੀ ਚੇਤਾ, ਤੁਸੀਂ ਸਾਡੇ ਭੰਗੜੇ ਕੰਪੀਟੀਸ਼ਨ 'ਤੇ ਆਏ ਸੀ ਅਤੇ ਤੁਸੀਂ ਸਾਨੂੰ ਜੱਜ ਕੀਤਾ, ਅਤੇ ਅਸੀਂ ਤੁਹਾਡਾ ਉਹ ਗਾਣਾ ਆਪਣੇ ਰੂਟੀਨ ਦੇ ਵਿੱਚ ਵੀ ਪਾਇਆ ਸੀ। ਤੇ ਹਾਲਾਂਕਿ ਕਈ ਕੁੜੀਆਂ ਪੰਜਾਬੀ ਵੀ ਨਾ ਬੋਲਦੀਆਂ, ਉਹ ਗਾਣੇ ਦੀ ਬੀਟ ਹੀ ਸੁਣ ਕੇ ਬੰਦਾ ਆਪੇ ਆਪ ਪੰਜਾਬ ਪਹੁੰਚ ਜਾਂਦਾ ਆ। ਸੋ ਅੱਜ ਜਦੋਂ ਤੁਸੀਂ, ਹੁਣ ਤੁਹਾਨੂੰ ਮੈਂ ਨਹੀਂ ਜਾਣ ਦੇਣਾ, ਆਰਾਂ ਨੂੰ ਬਹੁਤ ਸੁਖੀ ਹੈ, ਜਿੰਨੇ ਚਿਰ ਤੱਕ ਤੁਸੀਂ ਥੋੜੇ ਜਿਹੇ ਉਹ ਰੰਗਲੇ ਪੰਜਾਬ ਦੇ 2 ਲਾਈਨਾਂ ਨਹੀਂ ਸਾਨੂੰ ਸੁਣਾਉਂਦੇ। ਤਾਂ ਅਸੀਂ ਸੁਣਾਂਗੇ ਜ਼ਰੂਰ। ਹਾਂਜੀ ਬਿਲਕੁਲ ਜੀ। ਮੈਂ ਪਹਿਲਾਂ ਤੁਹਾਡੀ ਗੱਲ ਦਾ ਜਵਾਬ ਦੇ ਦਾਂ। ਤੁਸੀਂ ਕੀਤਾ ਗੱਲ ਕਹੀ ਸੀ ਕਿ ਸਵਾਲ ਪੁੱਛਿਆ ਰੰਗਲਾ ਪੰਜਾਬ ਗੀਤ। ਮੈਂ ਦੱਸਦਾ ਕਿ ਜਦੋਂ ਮੈਂ 89 ਦੇ ਵਿੱਚ ਕੈਨੇਡਾ ਆਇਆ, ਔਰ ਇੱਥੇ ਆ ਕੇ ਮੈਨੂੰ
ਇੱਕ ਪੰਜਾਬ ਦੀ ਯਾਦ, ਇੱਕ ਆਪਣੀ ਉਹ ਜਿਹੜੇ ਯਾਰ ਮਿੱਤਰ ਕਾਲਜ ਟਾਈਮ ਉਹ ਯਾਦ ਆਉਂਦਾ ਸੀ। ਤੇ I think he's frozen a little Oh bit. no, He'll come back. ਜਦੋਂ ਹਨਾ ਉਹ ਮੂਡ ਜਿਹਾ ਬਣਦਾ ਗਾਣਾ ਸੁਣਨ ਲੱਗੇ ਹੁੰਦੇ ਉਦੋਂ ਹੀ ਫ੍ਰੀਜ਼ ਹੋ ਜਾਂਦੀ, ਪਤਾ ਨਹੀਂ ਸਾਨੂੰ ਇਦਾਂ ਕਿਉਂ ਹੁੰਦੀ ਆ, ਪਰ ਕੋਈ ਗੱਲ ਨਹੀਂ, ਉਹਨਾਂ ਨੂੰ ਵਾਪਸ ਲੈ ਕੇ ਆਉਂਦੇ ਆ। Yeah. So he is ever gold, I have to it say. is evergreen song, that song, him, and I think ਬੜਾ ਸਾਨੂੰ ਚਾਹ ਹੁੰਦਾ ਸੀ ਜਦੋਂ ਹਨਾ ਆਪਾਂ ਇੰਗਲੈਂਡ ਦਾ ਜ਼ਿਕਰ ਕੀਤਾ ਸੀ, ਇੰਗਲੈਂਡ ਦੇ ਗਾਇਕ ਸੀਗੇ, ਇੰਡੀਆ ਦੇ ਸੀਗੇ, ਪਰ ਜਦੋਂ ਸਾਡੇ ਇੱਥੋਂ ਲੋਕਲ ਕਲਾਕਾਰ ਉੱਠਣ ਲੱਗੇ, ਖਾਸ ਕਰਕੇ ਸਰੀ ਦੇ ਵਿੱਚੋਂ, BC ਕੈਨੇਡਾ ਦੇ ਵਿੱਚੋਂ, ਬੜਾ ਮਾਣ ਹੁੰਦਾ ਸਾਨੂੰ, ਹਾਲੇ ਵੀ ਬਹੁਤ ਮਾਣ ਆ ਜਦੋਂ ਸਾਡੇ ਨੌਜਵਾਨ ਮੋਹਰੇ ਹੁੰਦੇ ਆ ਇਸ ਫੀਲਡ ਦੇ ਵਿੱਚ, and they actually get a platform. 100%. And there's something like I know I did Bhangra for a long time, and when we put those songs about Punjab in our routines, it brought Josh right? I think he's trying to come back. As he's coming back, I do want to talk a little bit about ਆਪਾਂ Bollywood ਦੀ ਗੱਲ ਕੀਤੀ, I don't want to waste too much time on those guys, right? No. But ਲੋਕੀ ਕਹਿੰਦੇ ਸੀ ਕਿਉਂ ਬਾਲੀਵੁੱਡ ਨੂੰ ਉਹਨਾਂ ਨੂੰ ਕਾਤੇ ਪੁੱਛੀ ਜਾਂਦੇ ਆ, ਉਹਨਾਂ ਨੂੰ ਕਾਤੇ ਕਹਿੰਦੇ ਆ ਕਿ ਤੁਸੀਂ ਕੁਝ ਬੋਲੋ, ਓਕੇ? ਲਿਸਨ, ਅਸੀਂ ਉਹਨਾਂ ਤੋਂ ਲੱਡੂ ਨਹੀਂ ਲੈਣੇ, ਰਾਈਟ? ਅਸੀਂ no, but the reason why people were reaching out to Bollywood was because we need people with platforms. Right now we need voices, right? So I understand, you know what, maybe Punjab profited off of these movies when Sunny Deols and all these people came and did movies in Punjab, fine, you know what, and they profited, that's fine too, but you cannot appropriate a culture, ਪੁਰਾਣਾ ਦਸਤਾਰ। ਹੁਣ ਅਮੀਰ ਉਹਦੀ ਕੀ ਉਹਦਾ ਨਾਂ ਅਮੀਰ ਖਾਨ, ਉਹਦੀ ਮੂਵੀ ਆਣਗੀ, ਉਹ ਵੀ ਸਰਦਾਰ ਬਣ ਕੇ ਆਣਗਾ, ਰਾਈਟ? ਅਕਸ਼ੇ ਕੁਮਾਰ, ਉਹ ਤਾਂ ਸਭ ਤੋਂ ਵੱਡਾ ਸੈਲ ਆਊਟ ਰਿਹਾ, ਰਾਈਟ? ਇੱਕ ਤੁਹਾਡਾ ਪਤਾ ਨਹੀਂ ਕਿੰਨੇ ਕਿਲੋ ਹੱਥ ਵਾਲਾ ਸਨੀ ਦਿਓਲ, ਉਹ ਵੀ ਬਿਲਕੁਲ 100% ਸੈਲ ਆਊਟ, ਰਾਈਟ? ਉਹ ਤਾਂ ਨਾਲ ਹੈਗੇ ਵੀ, ਚਲੋ ਆਪਣੇ ਪੰਜਾਬੀ ਧਰਮਿੰਦੇ ਦੀ ਗੱਲ ਕਰਦੇ ਆ, ਬਾਬੀ ਦੀ ਕਰਦੇ ਆ, ਮਾੜੇ ਜਿਹੇ ਇੱਕ ਮਾੜੀ ਜਿਹੀ ਪੋਸਟ ਪਾ ਕੇ ਤੇ ਸੱਚੇ ਹੋ ਗਏ ਆ, ਪਰ but they're appropriating culture. You can't appropriate a culture if you do not understand that culture. You are very obviously stating that you do not understand Punjab, you don't understand Punjabi sabhyachar, you don't understand Punjabi culture, therefore you are appropriating our culture, you are profiting off our culture, and now you're sitting hidden away in some corner of Mumbai not saying a word. See, I have a problem with that. Like I said, ਅਸੀਂ ਤੁਹਾਡੇ ਤੋਂ ਲੱਡੂ ਪਿੰਨੀਆਂ ਨਹੀਂ ਲੈਣੀਆਂ, ਸਾਡੇ ਕੋਲ ਆਪਣੀਆਂ ਬਥੇਰੀਆਂ ਹੈਗੀਆਂ, but right now what this movement needs is voices. We need people with platforms to speak up, right? ਉੱਥੋਂ ਦੀ ਜਿਹੜੇ ਪੰਜਾਬੀ ਵੀ ਕਈ ਹੈਗੇ ਆ, ਤੇ ਉਹਨਾਂ ਦੇ ਨਾਮ ਨਹੀਂ ਆਪਾਂ ਲੈਣੇ, ਪਰ ਜਿਹੜੇ ਪੰਜਾਬੀ ਹੈਗੇ ਆ ਜਿਨ੍ਹਾਂ ਨੇ ਪੰਜਾਬੀ ਆਪਣਾ ਪਲੇਟਫਾਰਮ ਯੂਜ਼ ਕਰਕੇ ਉੱਥੇ ਬਾਲੀਵੁੱਡ ਵਿੱਚ ਪਹੁੰਚੇ ਆ, ਜਿਹੜੇ ਸਿੰਗਰਸ ਵੀ ਹੈਗੇ ਆ, ਆਪਾਂ ਐਕਟਰਾਂ ਦੀ ਗੱਲ ਕਰਦੇ ਆ, ਸਿੰਗਰ ਵੀ ਬਹੁਤ ਹੈਗੇ ਆ ਜਿਹੜੇ ਇਸ ਵੇਲੇ ਮੋਹਰੇ ਨਹੀਂ ਆ ਰਹੇ, ਜੋ ਬੋਲ ਰਹੇ ਨਹੀਂ, ਤੁਸੀਂ ਪੰਜਾਬੀ ਮਾਂ ਬੋਲੀ ਤੋਂ ਪ੍ਰੋਫਿਟ ਕੀਤਾ, ਹੁਣ ਤੁਸੀਂ ਕਿੱਥੇ ਆਪਣੇ ਪਲੇਟਫਾਰਮ ਯੂਜ਼ ਕਰੋ। ਸਿਰਫ ਇਹ ਨਹੀਂ ਤੁਹਾਨੂੰ ਕਹਿ ਰਹੇ, even if you believe in it, you don't believe in it, but you can spread the message. ਉਹ ਸਾਡੇ ਸਾਰਿਆਂ ਦਾ ਹੱਕ ਬਣਦਾ। ਸਰਬਜੀਤ ਚੀਮਾ ਸਾਡੇ ਨਾਲ ਫਿਰ ਤੋਂ ਦੁਬਾਰਾ ਜੁੜ ਗਿਆ। ਚੀਮਾ ਸਾਹਿਬ, ਸੌਰੀ ਆਪਣੀ ਡਿਸਕਨੈਕਸ਼ਨ ਕਿਤੇ ਨਾ ਕਿਤੇ ਹੋ ਗਈ ਸੀਗੀ, so welcome back to the show. And are we disconnected again? Looks like it. We'll let him come back, but like what and there are people who are criticizing too. I mean, थोड़ा अंग्रेजी भी बोलना है। Oh, कई लोग criticize भी कर रहे हैं। People are saying, "Oh, well, like stop reaching out to these guys. Forget it. We have our own movement." Yes, we have our own movement, right? But this also goes to those influencers, right? ਜਿਹੜੇ ਕਿ ਜਿਨ੍ਹਾਂ ਦੇ ਵੱਡੇ ਪਲੇਟਫਾਰਮ ਹੈ, ਕਿਉਂਕਿ ਉਹਨਾਂ ਨੇ ਮੋਸਟਲੀ ਜਿਹੜੇ ਕਿ ਸਾਊਥ ਏਸ਼ੀਅਨ ਮੋਸਟਲੀ ਪੰਜਾਬੀ ਬੰਦਿਆਂ ਤੋਂ ਉਹਨਾਂ ਨੇ ਆਪਣੇ ਪਲੇਟਫਾਰਮ ਐਡੇ ਵੱਡੇ ਕੀਤੇ ਆ, ਰਾਈਟ? You leaving one token post, it doesn't do much for us, right? That's you just saying, I got called out, I'm going to leave a post, right? ਜਾਂ ਅੱਧੇ ਹੈਗੇ ਆ ਜਿਹੜੇ ਪਹਿਲਾਂ 100 ਬਹਾਨੇ ਲਾਓਗੇ ਤੇ ਫਿਰ ਇੱਕ ਪੋਸਟ ਛੱਡੋਗੇ, right? ਸਾਨੂੰ ਇਸ ਵਕਤ ਹਮਦਰਦੀ ਦੀ ਲੋੜ ਨਹੀਂ ਹੈਗੀ, ਸਾਨੂੰ ਇਸ ਵਕਤ ਆਵਾਜ਼ਾਂ ਦੀ ਲੋੜ ਆ। So if you're building your influencer platforms off of the backs of the Punjabi community, off of the backs of the South Asian community, we do need your voices. So we are going to ask for you to support, right? Because you've built your platforms from our backs. However, leaving a token post, I mean, that's not showing support, right? The movement needs voices. And we're going to talk a little bit more about that. I don't know if Sarabjit is back. Otherwise, we bring Erica.
Yes, not yet. We can definitely bring Erica. We'll see who is ਕੌਣ ਸਾਡੇ ਨਾਲ next ਜੁੜਿਆ ਆ ਪਰ ਇੱਕ ਤੁਸੀਂ ਗੱਲ ਜਿਹੜੀ ਬਹੁਤ ਵਧੀਆ ਕੀਤੀ ਹੈ ਵੀ ਸਾਨੂੰ ਤੁਹਾਡੀ ਹਮਦਰਦੀ ਦੀ ਲੋੜ ਨਹੀਂਗੀ ਬਟ ਜਦੋਂ ਸਾਡਾ ਕੋਈ ਪੰਜਾਬੀ ਗੀਤ ਚੜ੍ਹਦਾ ਆ ਤੇ ਉਹ ਫਿਰ ਤੁਸੀਂ ਮੁੜ ਕੇ ਉਹਦਾ ਕਾਲਾ ਮਾਲਾ ਕਰਕੇ ਉਹਨੂੰ ਮਾੜਾ ਜਿਹਾ ਆਪਣਾ ਤੜਕਾ ਲਾ ਕੇ ਫਿਰ ਤੁਸੀਂ ਉਹਨੂੰ ਹਿੰਦੀ ਗਾਣੇ ਦੇ ਵਿੱਚ ਘੋਲ ਮਿਲਾ ਦਿੰਦੇ ਆ and we've seen how successful that is not. So definitely there's a lot and ਜਿਹੜੇ ਹੋਰ ਵੱਡੇ ਕਲਾਕਾਰ ਆ ਤੁਸੀਂ ਦੱਸਦੇ ਹੁਣ ਟਵਿੱਟਰ ਤੇ ਕਾਫੀ ਅੱਜ ਕੱਲ੍ਹ ਲੜਾਈਆਂ ਹੋ ਰਹੀਆਂ ਆ ਦਿਲਜੀਤ ਨੇ ਬਹੁਤ ਵੱਡਾ I think ਚੜ੍ਹ ਕੇ ਹਿੱਸਾ ਪਾਇਆ ਆ he's there, he's sitting in the ਸੰਘਰਸ਼ right now and and it's good to see that because ਉਹ ਕਈ ਵਾਰੀ ਉਹ ਭੁੱਲਦੇ ਨਹੀਂ ਗਏ where they're from and their roots. So ਹੁਣ ਤੁਸੀਂ ਜਿਹੜੀ next introduction ਆ ਉਹ ਕਰੋ please. That's true. And just to close that off, because I don't want to talk about Bollywood again, is that, don't question people. Like, we need to be kind to each other, right? We need to be kind. We need to be forgiving. Yes, right? However, if you have built a platform, and this goes for actors, this goes for singers, this goes for influencers, off of the backs of a community, that community then has every right to question your silence. ਅੱਜ ਤੁਹਾਨੂੰ ਅਸੀਂ ਪੁੱਛੂਗੇ ਕੱਲ੍ਹ ਨੂੰ ਪੁੱਛੂਗੇ ਪਰਸੋਂ ਨੂੰ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਰਾਈਟ ਸੋ ਇੱਥੇ ਸੁਖੀ ਕੈਨੇਡਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਬੰਦੇ ਹੈਗੇ ਆ ਜਿਨ੍ਹਾਂ ਨੇ ਕਿ ਆਪਣੀ ਜਿਹੜੀਆਂ ਜਦੋਂ ਸ਼ੋਅ ਪ੍ਰਮੋਟ ਕਰਨੀਆਂ ਹੁੰਦੀਆਂ ਉਦੋਂ ਆ ਕੇ ਸਾਡੀ ਜੇਬਾਂ ਵੱਲ ਦੇਖਦੇ ਆ ਰਾਈਟ ਜਦੋਂ ਉਹਨਾਂ ਨੇ ਆਪਣੇ ਰੇਡੀਓ ਚਲਾਉਣੇ ਹੁੰਦੇ ਆ ਸਾਡੀ ਜੇਬਾਂ ਵੱਲ ਆ ਕੇ ਦੇਖਦੇ ਆ ਜਦੋਂ ਬੋਲਣੇ ਦਾ ਟਾਈਮ ਹੁੰਦਾ ਆ ਤੇ ਕਮਿਊਨਿਟੀ ਨੂੰ ਸਪੋਰਟ ਦੀ ਲੋੜ ਹੁੰਦੀ ਉਹ ਚੁੱਪ ਕਰਕੇ ਬੈਠੇ ਆ ਸੋ ਟੂ ਦ ਆਡੀਅੰਸਿਸ ਦੈਟ ਆਰ ਵਾਚਿੰਗ ਟੂਡੇ ਜਦੋਂ ਕੋਈ ਤੁਹਾਡੇ ਆ ਕੇ ਕਹੂਗਾ ਸਾਡੀ ਸ਼ੋਅ ਦੀਆਂ ਟਿਕਟਾਂ ਬਾਏ ਕਰੋ ਜਾਂ ਸਾਡੇ ਆ ਕੇ ਕੱਪੜੇ ਬਾਏ ਕਰੋ ਜਾਂ ਆਪਣਾ ਮੇਕਅਪ ਐ ਸਵਾਰ ਕੇ ਆਪਣੇ ਮੂੰਹ ਤੇ ਸਾਡੇ ਕੋਲੋਂ ਲਵਾਓ ਪਹਿਲਾਂ ਸੋਚੋ ਕਿ ਇਸ ਬੰਦੇ ਨੇ ਸਾਡੇ ਕੌਮ ਲਈ ਆਪਣੀ ਆਵਾਜ਼ ਉਠਾਈ ਜਾਂ ਨਹੀਂ ਉਠਾਈ okay it's not about guilting somebody into this it's not about shaming anybody okay but those people who have platforms again who have built them from the support of the community we do have the right to question your silence but when you do not get our support in the future don't come back and question why No, and especially the Chumar, which Bhangra is one of the dances that originated from the Khet, from Punjab. And we do have Jatinder Singh Randhawa from Channel Punjabi. Unhone badi soni poetry boli hai. Oh, that's going to be coming up a little bit later on in the program. Great. Yeah, it's good to mix it up. So again, ਅਸੀਂ ਪਹਿਲਾਂ ਪਰ ਅਸੀਂ ਤੁਹਾਡੇ ਜਿਹੜੀ ਸਾਡੀ ਗੱਲਬਾਤ ਤੁਹਾਡੇ ਨਾਲ ਫਿਲਹਾਲ ਹਜੇ ਮੁੱਕੀ ਨਹੀਂ ਗਈ ਸੋ ਵੈਲਕਮ ਬੈਕ ਟੂ ਪੰਜਾਬ ਬੋਲਦਾ ਥੈਂਕ ਯੂ ਜੀ ਥੈਂਕ ਯੂ ਵੈਰੀ ਮੱਚ ਬਹੁਤ ਮਿਹਰਬਾਨੀ ਯੈਸ ਸੋ ਆਪਾਂ ਗੱਲ ਕਰਦੇ ਸੀਗੇ ਜਿਹੜਾ ਤੁਹਾਡਾ ਗੀਤ ਆ ਰੰਗਲਾ ਪੰਜਾਬ ਉਹਦੇ ਬਾਰੇ ਤੁਸੀਂ ਸਾਨੂੰ ਦੱਸ ਰਹੇ ਸੀ ਜੀ ਹਾਂ ਜੀ ਬਿਲਕੁਲ ਜੀ ਮੈਂ ਦੱਸ ਰਿਹਾ ਸੀ ਕਿ ਜਦੋਂ ਮੈਂ 89 ਦੇ ਵਿੱਚ ਕੈਨੇਡਾ ਆਇਆ ਉਦੋਂ ਮੈਂ ਆ ਕੇ ਇਹ ਗੀਤ ਲਿਖਿਆ ਔਰ ਇਹ ਮੇਰਾ ਫਿਰ ਜਾ ਕੇ ਥਰਡ ਕੈਸਟ ਜਿਹੜੀ ਮੈਂ ਬੰਬੇ ਦਾ ਜ਼ਿਕਰ ਕੀਤਾ ਸੀ 96 ਦੇ ਵਿੱਚ ਦੈਟ ਵਾਸ ਮਾਈ ਥਰਡ ਐਲਬਮ ਯੈਸ ਉਹ ਤੀਜੀ ਐਲਬਮ ਦੇ ਵਿੱਚ ਹੀ ਆ ਕੇ ਗੀਤ ਰਿਕਾਰਡ ਹੋਇਆ ਮੇਰੇ ਪ੍ਰੋਡਿਊਸਰਸ ਨੂੰ ਕੰਪਨੀ ਵਾਲੇ ਲੋਕਾਂ ਨੂੰ ਪਸੰਦ ਨਹੀਂ ਸੀ ਆਉਂਦਾ ਹੁੰਦਾ ਕਹਿੰਦੇ ਹੁੰਦੇ ਸੀ ਪੰਜਾਬ ਦੀ ਗੱਲ ਆ ਦੇਸ਼ ਪਿਆਰ ਦੀ ਗੱਲ ਹੈ ਰੋਮਾਂਟਿਕ ਗੀਤ ਚੱਲਦੇ ਆ ਗੀਤ ਚੱਲਣਾ ਨਹੀਂ ਤੂੰ ਰਹਿਣ ਦੇ ਉਹ ਮਤਲਬ ਥਰਡ ਐਲਬਮ ਦੇ ਵਿੱਚ ਜਾ ਕੇ ਫਿਰ ਮੈਂ ਜ਼ੋਰ ਪਾ ਕੇ ਰਿਕੁਐਸਟ ਕਰਕੇ ਉਹਨਾਂ ਨੂੰ ਇਹ ਗਾਣਾ ਪਾਇਆ ਔਰ ਜਦੋਂ ਇਹ ਗਾਣਾ ਰਿਲੀਜ਼ ਹੋਇਆ ਤੇ ਜੋ ਇਸ ਗੀਤ ਨੂੰ ਪਿਆਰ ਮਿਲਿਆ ਆਪਾਂ ਨੂੰ ਸਭ ਨੂੰ ਪਤਾ ਹੈ ਜੀ Perfect. So ਜੇ ਹੁਣ ਤੁਸੀਂ ਉਸ ਗੀਤ ਦੇ ਅਸੀਂ ਉਹੀ ਮੋੜ ਕੇ ਸਾਡੇ ਕੰਨ ਤਰਸ ਗਏ ਸੁਣਨ ਨੂੰ ਜੇ ਸਾਨੂੰ ਦੋ ਬੋਲ ਤੁਸੀਂ ਉਹਦੇ ਸੁਣਾ ਦਿਓ ਹਾਂਜੀ ਹਾਂਜੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਜੀ ਜਿੱਥੇ ਰੱਬ ਵਰਗੀਆਂ ਮਾਵਾਂ ਧਰਤੀ ਪੰਜ ਦਰਿਆ ਦੀ ਰਾਣੀ ਜਿਸ ਦਾ ਸ਼ਰਬਤ ਵਰਗਾ ਪਾਣੀ ਜਿਸ ਦਾ ਅੰਮ੍ਰਿਤ ਵਰਗਾ ਪਾਣੀ ਓਏ ਬੱਲੇ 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 ਇੱਧਰ ਵੀ ਹੋ ਗਈ ਥੈਂਕ ਯੂ ਸੋ ਮਚ ਸਰ ਜੀ ਲਾਸਟ ਦੇ ਵਿੱਚ ਇੱਕ ਤੁਸੀਂ ਕੋਈ ਵੀ ਮੈਸੇਜ ਦੇਣਾ ਚਾਹੋਗੇ ਜਿੰਨੇ ਵੀ ਅੱਜ ਸਾਡਾ ਦਰਸ਼ਕ ਜੁੜੇ ਹੋਏ ਆ ਵਰਲਡ ਵਾਈਡ ਖਾਸ ਕਰਕੇ ਜਿਹੜੇ ਉੱਥੇ ਸੰਘਰਸ਼ ਦੇ ਵਿੱਚ ਪਹੁੰਚੇ ਹੋਏ ਆ ਕੀ ਤੁਸੀਂ ਕਹਿਣਾ ਚਾਹੋਗੇ ਉਹਨਾਂ ਨੂੰ ਬਿਲਕੁਲ ਜੀ ਮੈਂ ਸਭ ਤੋਂ ਪਹਿਲਾਂ ਤਾਂ ਆਪਾਂ ਥੋੜੀ ਜਿਹੀ ਬਾਲੀਵੁੱਡ ਦੀ ਗੱਲ ਕੀਤੀ ਸੀ ਮੈਂ ਕਿਸੇ ਦੀ ਬੁਰਾਈ ਨਹੀਂ ਕਰਨੀ ਚਾਹੁੰਦਾ ਪਰ ਮੈਨੂੰ ਇਹ ਜ਼ਰੂਰ ਮੈਂ ਕਹਿਣਾ ਚਾਹੂੰਗਾ ਕਿ ਜਿਹੜਾ ਬੰਦਾ ਹੁਣ ਇਸ ਕਿਸਾਨੀ ਸੰਘਰਸ਼ ਦੇ ਵਿੱਚ ਯੋਗਦਾਨ ਨਹੀਂ ਪਾ ਰਿਹਾ ਸਾਡੀ ਮਦਦ ਨਹੀਂ ਕਰ ਰਿਹਾ ਇਹ ਹੁਣ ਪੰਜਾਬੀਆਂ ਨੂੰ ਚਾਹੀਦਾ
ਕਿ ਇਹਨਾਂ ਲੋਕਾਂ ਦੀਆਂ ਜਿਹੜੀਆਂ ਬਾਲੀਵੁੱਡ ਲੋਕਾਂ ਦੀਆਂ ਐਕਟਰਾਂ ਦੀਆਂ ਫਿਲਮਾਂ ਆ ਇਹ ਵਰਲਡ ਵਾਈਡ ਸਰੀ ਟੋਰਾਂਟੋ ਲਾ ਲਓ, ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ, ਇੰਗਲੈਂਡ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਕਰਦੀਆਂ। ਹੁਣ ਫਿਰ ਉਸ ਤੋਂ ਬਾਅਦ ਆਪਣੀ ਵਾਰੀ ਆਉਣੀ, ਇਹਨਾਂ ਨੂੰ ਲੈਸਨ ਸਿਖਾਉਣਾ ਚਾਹੀਦਾ। ਔਰ ਮੈਂ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਬਿਲਕੁਲ ਨਵਾਂ ਗੀਤ ਲਿਖਿਆ ਸੀ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਇੱਕ ਟੱਪਾ ਉਹਦਾ, ਇੱਕ ਦੋ ਟੱਪੇ ਕੱਲ ਮੈਂ ਆਪਣੇ ਫੈਨ ਪੇਜ ਤੇ ਵੀ ਲਾਈਵ ਉਹ ਪਾਇਆ ਹੈਗਾ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਜੀ। ਡੋਲ ਖੂਨ ਤੇ ਪਸੀਨਾ, ਡੋਲ ਖੂਨ ਤੇ ਪਸੀਨਾ, ਉਹ ਬਣਾਈਆਂ ਸੀ ਜ਼ਮੀਨਾਂ। ਜਾਣਾ ਚੱਲਿਆ ਨੀ ਪੈਰੀ ਉੱਥੇ ਪਾਇਆ ਹੋਰ ਦਾ, ਨਿਆਈ ਵਾਲੇ ਖੇਤ ਵਿੱਚ ਮੇਰਾ ਬਾਪੂ ਮੈਨੂੰ ਦਿਸਦਾ ਏ ਨੱਕੇ ਮੋੜਦਾ, ਮਾਰੂ ਵਾਲੇ ਖੇਤ ਵਿੱਚ। ਉਹ ਹਲਟਾਂ ਨੂੰ ਛੱਡ ਫਿਰ ਜੋੜ ਲੈਣੇ ਹਲ ਬਈ, ਵੱਡੀ ਸਾਰੀ ਰਹਿਣ ਰੱਖ ਖੇਤ ਲੈਣਾ ਵਾਲੀ ਬਈ। ਧੱਕਾ ਹਾਕਮਾਂਦਾ ਮੇਰੀ ਰੂਹ ਨੂੰ ਝੰਜੋੜਦਾ, ਨਿਆਈ ਵਾਲੇ ਖੇਤ ਵਿੱਚ ਮੇਰਾ ਬਾਪੂ ਮੈਨੂੰ ਦਿਸਦਾ ਏ ਨੱਕੇ ਮੋੜਦਾ, ਮਾਰੂ ਵਾਲੇ ਖੇਤ ਵਿੱਚ, ਨਿਆਈ ਵਾਲੇ ਖੇਤ ਵਿੱਚ, ਮੇਰੇ ਪਿੰਡ ਵਾਲੇ ਖੇਤ ਵਿੱਚ। ਦਿਲ ਨੂੰ ਸਿੱਧਾ ਇਹ ਗੀਤ ਲੱਗਾ, ਸੋ ਬਿਊਟੀਫੁਲ ਬਿਕਾਜ਼ ਯੂ ਨੋ ਜਦੋਂ ਆਪਾਂ ਜਿੱਦਾਂ ਤੁਸੀਂ ਬਾਪੂ ਦੀ ਜ਼ਿਕਰ ਕਰਦੇ ਆ, ਇੱਦਾਂ ਹੀ ਆਈ ਥਿੰਕ ਜਿੰਨੇ ਵੀ ਅੱਜ ਉੱਥੇ ਬੈਠੇ ਆ ਸਾਰੇ ਸਾਡੇ ਬਾਪੂ ਹੀ ਉੱਥੇ ਨਜ਼ਰ ਆ ਰਹੇ ਆ, ਸਾਡੀਆਂ ਮਾਵਾਂ ਨਜ਼ਰ ਆ ਰਹੀਆਂ ਆ। ਸਰਬਜੀਤ ਜੀ ਥੈਂਕ ਯੂ ਸੋ ਮਚ। ਐਂਡ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਪ੍ਰੋਮਿਸ ਕੀਤਾ ਸੀਗਾ, ਅਸੀਂ ਜਦੋਂ ਆ ਕੋਵਿਡ ਪੈਂਡੈਮਿਕ ਓਵਰ ਹੋਇਆ ਤੁਹਾਨੂੰ ਸਟੂਡੀਓ ਬੁਲਾ ਕੇ 1-on-1 ਤੁਹਾਨੂੰ ਇੰਟਰਵਿਊ ਜ਼ਰੂਰ ਕਰਨੀ ਆ, ਬਿਕਾਜ਼ ਦ ਅਮਾਊਂਟ ਐਕਸਪੀਰੀਅੰਸ ਐਂਡ ਜਿੰਨਾ ਆਈ ਥਿੰਕ ਇਸ ਨੂੰ ਲੈ ਕੇ ਮਾਂ ਬੋਲੀ ਨੂੰ ਲੈ ਕੇ ਜਿਹੜੀ ਰੂਹ ਆ ਜਿਹਨੂੰ ਸਾਨੂੰ ਸਕੂਨ ਮਿਲਦਾ ਸੁਣ ਕੇ, ਇਨ ਪਰਸਨ ਤੁਹਾਨੂੰ ਜ਼ਰੂਰ ਐਕਸਕਲੂਸਿਵਲੀ ਇੱਕ ਇੰਟਰਵਿਊ ਅਸੀਂ ਕਰਾਂਗੇ। ਥੈਂਕ ਯੂ ਸੋ ਮਚ ਫॉर योर टाइम ਤੇ ਸਾਡੇ ਨਾਲ ਜੁੜਨ ਲਈ ਅੱਜ। ਥੈਂਕ ਯੂ ਵੈਰੀ ਮਚ ਜੀ, ਬਹੁਤ ਬਹੁਤ ਧੰਨਵਾਦ। ਮੈਂ ਚੈਨਲ ਪੰਜਾਬੀ ਦੀ ਸਮੁੱਚੀ ਟੀਮ ਦਾ, ਤੁਹਾਡਾ, ਮੇਰੀਆਂ ਦੋਨੋਂ ਨਿੱਕੀਆਂ ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਮੈਨੂੰ ਗੱਲਬਾਤ ਕਰਨ ਦਾ ਮੌਕਾ ਦਿੱਤਾ ਔਰ ਮੈਂ ਵਿਸ਼ ਕਰਦਾ ਕਿ ਜਿੱਤ ਜਿਹੜੀ ਆ ਉਹ ਸਾਡੀ ਇੱਕ ਦਿਨ ਹੋਏਗੀ। ਆਪਾਂ ਕਿਸਾਨਾਂ ਲਈ ਅੱਜ ਗੱਲਬਾਤ ਕਰਨ ਦੇ ਜ਼ਰੀਏ ਆਪਣੀ ਗੱਲਬਾਤ ਹੋਈ ਆ। ਜਿਹੜੇ ਬਜ਼ੁਰਗ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਵੱਡੇ ਤੋਂ ਛੋਟੇ ਵੀਰ ਉੱਥੇ ਬੈਠੇ ਆ, ਮੈਂ ਉਹਨਾਂ ਦੀ ਖੈਰ ਮੰਗਦਾ ਔਰ ਮੇਰੀ ਪੂਰੀ ਕੋਸ਼ਿਸ਼ ਆ ਜੀ, ਮੈਂ ਕੁਝ ਵੀ ਨਾ ਚੀਜ਼ ਬੰਦਾ ਆ ਔਰ ਮੈਨੂੰ ਵੀ ਹੁਣ 20 ਤਰੀਕ ਦੀ ਆਸ ਮਿਲੀ ਹੈ ਟਿਕਟ ਦੀ ਔਰ ਮੈਨੂੰ ਟਿਕਟ ਮਿਲ ਗਈ ਤੇ ਮੈਂ 20 ਤਰੀਕ ਨੂੰ ਮੈਂ ਵੀ ਇੰਡੀਆ ਪਹੁੰਚ ਰਿਹਾ ਜੀ। ਮੈਂ ਜਿੰਨਾ ਚਿਰ ਉੱਥੇ ਟਾਈਮ ਸਪੈਂਡ ਕਰਕੇ ਆਵਾਂਗੇ ਜੀ, ਜੋ ਮਦਦ ਹੌਸਲਾ ਉਹਨਾਂ ਨੂੰ ਦੇ ਸਕਦੇ ਹਾਂ ਜੀ ਉਹ ਜ਼ਰੂਰ ਕਰਕੇ ਆਵਾਂਗੇ। ਤਾਂ ਮਾਨਿਆ ਤੁਹਾਡੇ ਤੇ ਸੇਫ ਟਰੈਵਲਸ ਐਂਡ ਜਿਹੜਾ ਤੁਸੀਂ ਜਾ ਰਹੇ ਆ। So that was the one and only Sarabjit Cheema. All right, so up next, up on your introduction already Krati, and we have Erica Verk and Dance with Filmi Academy. Of course, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਟੀਮ ਸੁਨਹਿਰੀ ਪਿੱਪਲ ਪੱਤੀਆਂ ਫਿਲਮੀ ਅਕੈਡਮੀ ਵੱਲੋਂ ਆ ਤੇ ਸਾਡੀਆਂ ਸਾਰੀਆਂ ਬੱਚੀਆਂ ਤੇ ਸਾਡੀ ਅਕੈਡਮੀ ਕਿਸਾਨਾਂ ਦੇ ਨਾਲ ਖੜੀ ਆ। ਇੱਥੇ ਆਪਣੇ ਨਾਲ ਹੈਗੀ ਆ ਵਰੀਤ ਤੇ ਜੈਸਮਿਨ and myself Erica, ਤੇ ਅਸੀਂ ਇਸ ਵੀਡੀਓ ਬਣਾਈ ਹੈ ਕਿਉਂਕਿ ਅਸੀਂ ਇੱਕ ਆਰਟਿਸਟਿਕ ਫੋਰਮ ਦੇ ਵਿੱਚ ਆਪਣੀਆਂ ਬੱਚੀਆਂ ਤੇ ਆਪਣੇ ਯੂਥ ਨੂੰ ਦਿਖਾਉਣਾ ਚਾਹੁੰਦੇ ਸੀ ਕਿ ਇਸ ਵਕਤ ਇੱਕ ਔਰਤ ਦਾ ਰੋਲ ਭਾਰਤ ਦੇ ਵਿੱਚ ਕੀ ਆ। ਤੇ ਜੋ ਹੁਣੇ ਪ੍ਰੋਟੈਸਟ ਆਪਣਾ ਹੋ ਰਿਹਾ ਹੈਗਾ, it is as successful as it is because of the helping hand of the women back home. ਜੋ ਸਾਰੀਆਂ ਜ਼ਿੰਮੇਵਾਰੀਆਂ ਹੈਗੀਆਂ ਘਰ ਨੂੰ, you know, the responsibilities of the house, ਖੇਤਾਂ ਨੂੰ ਦੇਖਣਾ, ਬਜ਼ੁਰਗਾਂ ਨੂੰ ਦੇਖਣਾ, ਬੱਚਿਆਂ ਨੂੰ ਦੇਖਣਾ, all of this right now is a woman's responsibility. ਤੇ ਜਿਹੜੇ ਆਪਣੇ ਕਿਸਾਨ ਹੈਗੇ ਆ, we feel like ਜੋ strength ਤੇ power ਹੁਣ ਇੱਕ ਔਰਤ ਦੇ ਵਿੱਚ ਹੈਗੀ ਆ, ਉਹ ਲੈ ਕੇ ਹੀ ਆਪਣੇ ਕਿਸਾਨ ਉੱਥੇ ਲੜਨਗੇ ਆ। And we will win because of all the power and all the strength that we hold as men and women. And we wanted to show the role of a woman at this time, because a protest is a protest, but when a woman and a man stand together, it becomes a revolution.
Beautifully said, Erica. And there's been such a movement outside of India with especially young people in the diaspora, and to see you express what your sentiments are through what you do best, through your art, through your kala, was just absolutely moving. So Erica, thank you so much, and to the entire team of Dance with Filmi Academy. And Erica, as we're leaving, anything you want to say to the young people in the diaspora? Of course, I think over the last few weeks, the amount of involvement we've seen from youth just all over the world is just amazing. And going forward, something that we would like to say as just youth ourselves and working with our students is, let it be any social issue, in the years to come, locally or globally, we will continue to work together and stand together no matter what the issue is. And I think as long as we stand together and we have this hope and this faith, we will overcome any obstacle. Please said, Erica. Thank you so much. ਮਨਦੀਪ ਇੱਥੇ ਨਾਲ ਹੀ ਆਪਾਂ ਦੱਸ ਦਈਏ ਕਿ ਇਹ ਜਿਹੜਾ ਗੀਤ ਇਹਨਾਂ ਦਾ ਅਸੀਂ ਪਿਛਲੇ ਹਫਤੇ 에ਅਰ ਕੀਤਾ ਸੀ ਚੈਨਲ ਪੰਜਾਬੀ ਦੇ ਉੱਤੇ, ਤੇ ਬਹੁਤ ਵਧੀਆ ਰਿਸਪਾਂਸ ਸਾਨੂੰ ਮਿਲ ਗਿਆ। ਚੈਨਲ ਪੰਜਾਬੀ ਹਮੇਸ਼ਾ ਕੋਸ਼ਿਸ਼ ਕਰਦੀ ਹੈ ਵੀ ਅਸੀਂ ਲੋਕਲ ਟੈਲੈਂਟ ਨੂੰ ਪ੍ਰਮੋਟ ਕਰੀਏ, ਐਂਡ ਜੋ Erica, the response we've been getting is off the hook. You did amazing. So ਸਭ ਤੋਂ ਵੱਡੀ ਚੀਜ਼ ਹੈ congratulations, because it's things like this, when you're promoting a social cause, movements like this, that really get everybody involved. Yeah, and ਚੰਗਾ ਹੋਇਆ ਕਿ Erica ਨੇ ਵੀਡੀਓ ਬਣਾਤੀ ਕਿ ਜਿਹੜੇ ਕਲਾਕਾਰ ਦੇ ਵੀਡੀਓ ਇਹ ਜਿਹਨੇ ਬਣਾਈ ਸੀ, ਜਿਹਦੇ ਗਾਣੇ ਦੇ ਵਿੱਚ ਇਹ ਗਾਣੇ ਜਿਹੜਾ ਭਾਈ ਆ ਜਿਹਦਾ ਨਾਂ ਅਸੀਂ ਨਹੀਂ ਹੁਣ ਲੈਣਾ ਚਾਹੁੰਦੇ anymore ਕਿ ਅਸੀਂ ਨਹੀਂ ਬਾਲੀਵੁੱਡ ਤੋਂ ਪਿੰਨੀਆਂ ਲੈਣੀਆਂ, but I'm so glad Erica made this video and then did the song proper justice. So thank you, Erica. All right, and Suki, now who else do we have? We have so many guests lined up. Yes. And who do we have next? So who do we have next? That's the mystery. ਬਹੁਤ ਜ਼ਿਆਦੇ ਅੱਜ ਜਿਹੜੇ ਸਾਡੇ ਕਲਾਕਾਰ ਸਨ ਅੱਜ ਜੁੜੇ ਹੋਏ ਆ। ਅਸੀਂ ਤੁਹਾਨੂੰ ਦੱਸ ਦਈਏ ਕਿ ਥੋੜੇ ਟਾਈਮ ਦੇ ਵਿੱਚ ਸੁਖਪਾਲ ਔਜਲਾ, ਤੁਸੀਂ ਜਾਣਦੇ ਆ ਮਮਨੂਨ ਵਾਰਿਸ ਤੇ ਕਮਲ ਹੀਰ ਵਾਸਤੇ ਕਾਫੀ ਇਹਨਾਂ ਨੇ ਜਿਹੜੇ ਗੀਤ ਹੈ ਉਹ ਲਿਖੇ ਆ, ਉਹ ਸਾਡੇ ਨਾਲ ਜੁੜੇ ਹੋਏ ਆ, and I think he's on with us actually right now. No, actually another ਕਲਾਕਾਰ, I think ਇਹਨਾਂ ਨੂੰ ਮੈਂ ਉਹਦਾ ਲਾਸਟ ਦੇ ਵਿੱਚ ਲੈਣਾ ਚਾਹੁੰਦੀ ਸੀ, ਪਰ ਉਹ ਸਾਡੇ ਨਾਲ ਪਹਿਲਾਂ ਹੀ ਜੁੜ ਗਏ ਆ, ਦੇਬੀ ਮਕਸੂਸਪੁਰੀ। Such awesome names today. ਇੱਕ ਇੰਸਪੀਰੇਸ਼ਨ ਹੈ, ਇੱਕ ਜਦੋਂ ਤੁਸੀਂ ਇਹਨਾਂ ਨੂੰ ਮਿਲਦੇ ਹੋ ਨਾ, ਇਹਨਾਂ ਦੀ ਜਿਹੜੀ I think ਇੱਕ ਵਾਈਬ ਹੈ, ਇੱਕ ਐਨਰਜੀ ਹੈ ਨਾ, ਬੜਾ ਸਕੂਨ ਮਿਲਦਾ ਇਹਨਾਂ ਨੂੰ ਮਿਲ ਕੇ। ਸੋ ਉਹ ਵੀ ਸਾਡੇ ਨਾਲ ਜੁੜਨਗੇ, ਬਟ ਇਸ ਵੇਲੇ ਸਾਡੇ ਨਾਲ ਦੇਬੀ ਮਕਸੂਸਪੁਰੀ ਹੈ। ਸੋ ਰਲ ਕੇ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਦੇਬੀ ਜੀ, ਤੁਹਾਡਾ ਸਵਾਗਤ ਹੈ ਅੱਜ ਦੇ ਚੈਨਲ ਪੰਜਾਬੀ ਦੇ ਪੰਜਾਬ ਬੋਲਦਾ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਟੈਕਨੀਕਲ ਪ੍ਰੋਬਲਮ ਹੈ, ਸੋ ਇਹ ਸਾਡੇ ਨਾਲ ਜੁੜਨਗੇ, ਬਟ ਤੁਹਾਨੂੰ ਦੱਸ ਦਈਏ ਨਾਲ ਦੀ ਨਾਲ ਸੁਖਪਾਲ ਔਜਲਾ ਸਾਡੇ ਨਾਲ ਜੁੜਨਗੇ, ਤੇ ਮਨੀ ਔਜਲਾ ਐਂਡ ਜੋਬਨ ਸੰਧੂ, ਹਰਫ ਚੀਮਾ, ਸਰਜੀਤ ਖਾਨ ਤੇ ਹਰਸਿਮਰਨ ਜੋ ਕਿ ਆਸਟ੍ਰੇਲੀਆ ਦੇ ਵਿੱਚ ਹੈ, ਉਹ ਸਾਡੇ ਨਾਲ ਜੁੜਨਗੇ। ਸੋ ਇਹ ਸਾਰੇ ਇਸ ਵੇਲੇ ਜੁੜ ਰਹੇ ਆ। ਐਂਡ ਆਲਸੋ ਜੇ ਮੈਂ ਤੁਹਾਨੂੰ ਕਹਾਂ ਤੁਹਾਨੂੰ ਕਿਹਦੀ ਯਾਦ ਆਉਂਦੀ ਆ? Of course, Pammi Bai. Pammi Bai. So ਜੇ ਹੁਣ ਆਪਾਂ ਪੰਮੀ ਬਾਈ ਦੀ ਜ਼ਿਕਰ ਕੀਤਾ, ਮੇਰੇ ਖਿਆਲ ਦੇ ਵਿੱਚ ਪੰਮੀ ਬਾਈ ਜੁੜ ਗਿਆ। ਸੋ ਆਓ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰੀਏ। ਪੰਮੀ ਬਾਈ is live with us right now on Channel Punjabi's ਪੰਜਾਬ ਬੋਲਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪੰਮੀ ਬਾਈ। ਸੱਚ ਪੁੱਛਦੇ ਹੋ, ਮੈਂ ਕਲਾਕਾਰ ਬਾਦਸ਼ਾਹ, ਪਹਿਲਾਂ ਇੱਕ ਕਿਸਾਨ ਦਾ ਪੁੱਤ ਹਾਂ ਤੇ ਖੁਦ ਕਿਸਾਨ ਹਾਂ, ਤੇ ਅੱਜ ਸਾਡੇ ਹਿੰਦੁਸਤਾਨ ਦੇ ਵਿੱਚ ਮਹਿਜ਼ ਕੇਵਲ ਪੰਜਾਬ ਦਾ, ਹਰਿਆਣਾ ਜਾਂ ਰਾਜਸਥਾਨ ਜਾਂ ਯੂਪੀ ਦੇ ਕਿਸਾਨ ਹੀ ਨਹੀਂ, ਬਲਕਿ ਪੂਰੇ ਹਿੰਦੁਸਤਾਨ ਦੇ ਕਿਸਾਨ ਤੇ ਮਿਹਨਤਕਸ਼ ਲੋਕ, ਕਿਰਤੀ ਲੋਕ ਮੋਢੇ ਨਾਲ ਮੋਢਾ ਜੋੜ ਕੇ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਹਾਂ। ਕਿਉਂਕਿ ਪਹਿਲੀ ਵੱਡੀ ਗੱਲ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਜੋ ਇਹ ਬਿੱਲ ਪਾਸ ਕੀਤੇ ਨੇ, ਕਾਨੂੰਨ ਪਾਸ ਕੀਤੇ ਨੇ ਸੈਂਟਰ ਸਰਕਾਰ ਨੇ, ਇਹ ਇਹਨਾਂ ਦਾ ਅਧਿਕਾਰ ਖੇਤਰੀ ਨਹੀਂ, ਕਿਉਂਕਿ ਸਾਡਾ ਹਿੰਦੁਸਤਾਨ ਜਿਹੜਾ ਹੈਗਾ ਇੱਕ ਫੈਡਰਲ ਸਿਸਟਮ ਹੈਗਾ ਸਾਡਾ, ਤੇ ਇਹ ਸਟੇਟ ਦਾ ਇਸ਼ੂ ਹੈਗਾ ਕਿ ਸਟੇਟ ਆਪਦੇ ਕਿਸਾਨਾਂ ਨਾਲ ਕੀ ਕਰਨ ਜਾ ਰਹੀ ਹੈ। ਸੋ ਹਿੰਦੁਸਤਾਨ ਦੀ ਸਰਕਾਰ ਨੇ ਪਹਿਲਾਂ ਤਾਂ ਇਹਦੇ ਆਡੀਅנס ਉਸ ਟਾਈਮ ਦੇ ਉੱਤੇ ਪੇਸ਼ ਕੀਤੇ ਜਦੋਂ ਪੂਰਾ ਹਿੰਦੁਸਤਾਨ ਲਾਕਡਾਊਨ ਦੇ ਵਿੱਚ ਸੀ, ਤੇ ਇੰਨੀ ਐਮਰਜੈਂਸੀ ਦੇ ਵਿੱਚ ਉਸ ਤੋਂ ਬਾਅਦ ਫਿਰ ਇਹਨਾਂ ਨੇ ਇਹਨਾਂ ਨੂੰ ਬਿੱਲਾਂ ਦੀ ਰੂਪ ਦੇ ਵਿੱਚ ਜਿਸ ਤਰ੍ਹਾਂ ਪਾਸ ਕਰਾਇਆ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈਗਾ। ਸਾਡੀ ਪੰਜਾਬ ਦੀ
ਉਹ ਪਾਰਟੀ ਜਿਹਨੇ ਬੜਾ ਪੰਜਾਬ ਤੇ ਰਾਜ ਕੀਤਾ, ਉਹ ਪਹਿਲਾਂ ਇਹਨਾਂ ਬਿੱਲਾਂ ਦੇ ਹੱਕਾਂ 'ਚ ਭੁਗਤੀ ਰਹੀ, ਪਰ ਜਦੋਂ ਨਿਰੰਤਰ ਬਹੁਤ ਵੱਡਾ ਵਿਰੋਧ ਦੇਖਿਆ ਤੇ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਤਾਂ ਉਹ ਬੈਕਫੁੱਟ ਤੇ ਆ ਗਈ। ਚਲੋ ਮੈਂ ਉਹਦੀ ਗੱਲ ਨਹੀਂ ਕਰਾਂਗਾ, ਮੈਂ ਗੱਲ ਹੁਣ ਦੇ ਸੰਦਰਭ ਦੇ ਵਿੱਚ ਕਰਦਾ। ਮੈਂ 2 ਵਾਰ ਦਿੱਲੀ ਦੇ ਵੱਖ-ਵੱਖ ਦੋਨਾਂ ਬਾਰਡਰਾਂ ਦੇ ਉੱਤੇ ਜਾ ਕੇ ਆਪਦਾ ਰੋਸ ਪ੍ਰਗਟ ਕਰਕੇ ਆਇਆ ਹਾਂ, ਕਿਉਂਕਿ ਕਲਾਕਾਰ ਦੇ ਤੌਰ ਤੇ ਵੀ ਸਮਝ ਲਓ, ਪਰ ਕਿਸਾਨ ਦੇ ਤੌਰ ਤੇ ਪਹਿਲਾਂ ਮੇਰੇ ਅੰਦਰ ਵੀ ਉਹੀ ਦੁੱਖ ਹੈਗਾ। ਜਿੰਨੀਆਂ ਵੀ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਲੋਕਾਂ ਦੀ ਵੈਲਫੇਅਰ ਲਈ ਕੰਮ ਕਰਦੀਆਂ ਨੇ। ਮੈਂ ਪਹਿਲੀ ਸਰਕਾਰ ਵੇਖ ਰਿਹਾ ਭਾਰਤੀ ਜਨਤਾ ਪਾਰਟੀ ਦੀ, ਜਿਹੜੀ ਵੈਲਫੇਅਰ ਦੀ ਥਾਂ ਤੇ ਡਿਕਟੇਟਰਸ਼ਿਪ ਕਰ ਰਹੀ ਹੈ। ਸਾਨੂੰ ਇਹਨਾਂ ਕਾਨੂੰਨਾਂ ਦੀ ਲੋੜ ਨਹੀਂ, ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਪਰ ਸਾਡੇ ਉੱਤੇ ਮੜੇ ਜਾ ਰਹੇ ਨੇ, ਕਿਉਂਕਿ ਬੀਜੇਪੀ ਹਮੇਸ਼ਾ ਹੀ ਕਾਰਪੋਰੇਟ ਹਾਊਸਿਸ ਨੂੰ ਜਿਹੜਾ ਹੈਗਾ ਉਹਨਾਂ ਨੂੰ ਚੱਕਣਾ ਚਾਹੁੰਦੀ ਹੈ, ਉਹਨਾਂ ਦੇ ਬਿਜ਼ਨਸਾਂ ਦੀ ਬੜੋਤਰੀ ਕਰਨਾ ਚਾਹੁੰਦੀ ਹੈ, ਵਧਾਉਣਾ ਚਾਹੁੰਦੀ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਤੋਂ ਬਹੁਤ ਵੱਡੇ ਫੰਡ ਲੈਂਦੇ ਨੇ। ਇੱਕ ਗਰੀਬ ਕਿਸਾਨ ਜਾਂ ਮਜ਼ਦੂਰ ਉਹਨਾਂ ਨੂੰ ਦੇ ਵੀ ਕੀ ਸਕਦਾ ਹੈਗਾ। ਪਰ ਬਦਕਿਸਮਤੀ ਇਹ ਹੈ ਕਿ ਇਹਨਾਂ ਵਿੱਚ ਲੱਖਾਂ ਹਜ਼ਾਰਾਂ ਉਹ ਲੋਕ ਨੇ ਜਿਨ੍ਹਾਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ ਨੇ, ਪਰ ਫਿਰ ਵੀ ਬੀਜੇਪੀ ਉਸੇ ਰੱਟ ਦੇ ਉੱਤੇ ਖੜੀ ਹੈ ਕਿ ਮੈਂ ਨਾ ਮੰਨੂ, ਤੁਸੀਂ ਸੋਧਾਂ ਕਰਾ ਲਓ ਪਰ ਅਸੀਂ ਬਿੱਲ ਕੈਂਸਲ ਨਹੀਂ ਕਰਾਂਗੇ, ਕਿਉਂਕਿ ਉਹਨਾਂ ਨੂੰ ਖਦਸ਼ਾ ਹੈ ਇਸ ਗੱਲ ਦਾ ਕਿ ਅੱਜ ਜਿਸ ਤਰ੍ਹਾਂ ਦੀ ਅਸੀਂ ਬੀਜੇਪੀ ਦੀ ਨਰਿੰਦਰ ਮੋਦੀ ਨੂੰ ਮੂਹਰੇ ਲਾ ਕੇ ਛਵੀ ਬਣਾਈ ਹੈ, ਇਹ ਛਵੀ ਖਰਾਬ ਹੋ ਜਾਊਗੀ ਤੇ ਫਿਰ ਜਿਹੜੇ ਹੋਰ ਕਾਨੂੰਨ ਅਸੀਂ ਬਣਾਏ ਨੇ ਉਹਨਾਂ ਦੇ ਖਿਲਾਫ ਵੀ ਲੋਕਾਂ ਦੀਆਂ ਆਵਾਜ਼ਾਂ ਬੁਲੰਦ ਹੋਣ ਲੱਗ ਜਾਣਗੀਆਂ ਇਹਨੂੰ ਦੇਖ ਕੇ, ਤੇ ਜਿਹੜੇ ਬਣਾਉਣ ਜਾ ਰਹੇ ਹਾਂ ਉਹਨਾਂ ਖਿਲਾਫ ਵੀ ਲੋਕ ਆਵਾਜ਼ ਲਾਮਬੰਦ ਹੋਣਗੇ, ਕਿਉਂਕਿ ਇਕੱਲੇ 3 ਖੇਤੀ ਕਾਨੂੰਨ ਸਾਡੀ ਅਰਥਚਾਰੇ ਨਾਲ ਜੁੜੇ ਹੋਏ ਨੇ, ਸਾਡੇ ਲੋਕਾਂ ਨਾਲ ਜੁੜੇ ਹੋਏ ਨੇ, ਸਾਡੀ ਨਿੱਜ ਨਾਲ ਜੁੜੇ ਹੋਏ ਨੇ, ਸਾਡੇ ਭਵਿੱਖ ਨਾਲ ਜੁੜੇ ਹੋਏ ਨੇ। ਤੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਤੋਂ ਸਿਵਾਏ ਹੋਰ ਕੋਈ ਸਾਡੇ ਕੋਲੇ ਚਾਰਾ ਨਹੀਂ ਹੈਗਾ ਹਾਲੇ। ਯੈਸ, ਸੋ ਹੁਣ ਸਾਡੇ ਨਾਲ ਜੁੜੇ ਨੇ ਦੇਬੀ ਜੀ। ਦੇਬੀ ਜੀ ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਵੈਲਕਮ ਟੂ ਚੈਨਲ ਪੰਜਾਬੀਜ਼ ਪੰਜਾਬ ਬੋਲਦਾ। Oh, we've got actually we've got her Simran on instead. So give me 1 second here. We're going to bring Debi back on. You know, today ਸਾਡੇ ਕੋਲ ਐਡੀ ਵਧੀਆ ਲਾਈਨਅਪ ਆ ਕਲਾਕਾਰਾਂ ਦੀ। We have one ਕਲਾਕਾਰ after the next and ਉਹ ਵਿੱਚੀ ਫਿਰ ਨਾ ਟੈਕਨੀਕਲ ਥੋੜੀ ਓਵਰਲੈਪ ਹੋ ਜਾਂਦੀ ਆ। ਦੇਬੀ ਜੀ ਫਿਰ ਤੋਂ ਦੁਬਾਰਾ ਸਵਾਗਤ ਹੈ ਪੰਜਾਬ ਬੋਲਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ। ਤੁਹਾਨੂੰ ਦੋਨਾਂ ਨੂੰ ਸਤਿ ਸ਼੍ਰੀ ਅਕਾਲ ਤੇ ਚੈਨਲ ਪੰਜਾਬੀ ਦੇਖ ਰਹੇ ਤਮਾਮ ਸਾਰੇ ਪੰਜਾਬੀ ਭਰਾਵਾਂ ਨੂੰ ਬਹੁਤ ਬਹੁਤ ਸਤਿਕਾਰ। ਗ੍ਰੇਟ। ਦੇਬੀ ਜੀ, ਮੈਂ ਪਹਿਲਾਂ ਜ਼ਿਕਰ ਕਰਦੀ ਸੀ ਕਿ ਜਦੋਂ ਅਸੀਂ ਤੁਹਾਨੂੰ ਹਮੇਸ਼ਾ ਮਿਲਦੇ ਆ ਸਟੂਡੀਓ ਦੇ ਵਿੱਚ ਮਿਲਦੇ ਆ, ਸਟੂਡੀਓ ਤੋਂ ਬਾਹਰ ਮਿਲਦੇ ਆ, ਇੱਕ ਬੜਾ ਸਕੂਨ ਜਿਹਾ ਹੁੰਦਾ ਤੁਹਾਡੇ 'ਚ, ਇੱਕ ਬੜੀ ਕਾਮਨੈਸ ਹੁੰਦੀ ਹੈ ਤੁਹਾਡੇ ਵਿੱਚ। ਜਿਹੜਾ ਤੁਹਾਡਾ ਬੋਲਣ ਦਾ ਤਰੀਕਾ, ਤੁਹਾਡਾ ਅੰਦਾਜ਼ ਦਾ ਤਰੀਕਾ, ਤੁਹਾਡਾ ਲਿਖਣ ਦਾ ਤਰੀਕਾ ਬਹੁਤ ਵੱਖ ਹੁੰਦਾ ਆ। ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਆਰਟਿਸਟ ਨੂੰ, ਕਲਾਕਾਰਾਂ ਨੂੰ, ਜਿਨ੍ਹਾਂ ਦੇ ਵਿੱਚ ਇਹ ਕਲਾ ਹੈਗੀ ਆ, ਉਹਨਾਂ ਨੂੰ ਹਾਈਲਾਈਟ ਕਰਦੇ ਹਾਂ ਖਾਸ ਲੈ ਕੇ। ਸੋ ਜਦੋਂ ਤੁਸੀਂ ਆਪਣਾ ਅੰਦਾਜ਼, ਤੁਸੀਂ ਆਪਣੀ ਕਲਾ ਦੇ ਵਿੱਚ ਜਦੋਂ ਤੁਸੀਂ ਲਿਖਦੇ ਆ, ਜਦੋਂ ਅੱਜ ਇਹ ਮੂਵਮੈਂਟ ਦੁਨੀਆ ਭਰ ਹੋ ਰਹੀ ਆ, ਸਾਡੇ ਕਿਸਾਨਾਂ ਨਾਲ ਜੋ ਬੇਇਨਸਾਫੀ ਹੋ ਰਹੀ ਆ, ਦੇਬੀ ਇਸ ਬਾਰੇ ਕੀ ਕਹਿਣਾ ਚਾਹੋਗੇ? ਬਿਕਾਜ਼ ਓਬਵੀਅਸਲੀ ਤੁਹਾਡਾ ਜਿਹੜਾ ਅੰਦਾਜ਼ ਹੈ ਉਹ ਹਮੇਸ਼ਾ ਹੀ ਵੱਖਰਾ ਹੁੰਦਾ ਆ। ਕਈ ਵਾਰੀ ਉੱਦਾਂ ਸੋਚਦੇ ਵੀ ਨਹੀਂ ਜਿੱਦਾਂ ਤੁਸੀਂ ਲਿਖਦੇ ਆ। ਕੀ ਤੁਸੀਂ ਅੱਜ ਕਹਿਣਾ ਚਾਹੋਗੇ? ਸੁਖੀ, ਸਭ ਤੋਂ ਪਹਿਲਾਂ ਮੈਂ ਮਾਫੀ ਚਾਹੁੰਦਾ, ਮੈਨੂੰ ਲੱਗਦਾ ਕੁਝ ਕਨੈਕਸ਼ਨ ਦੀ ਪ੍ਰੋਬਲਮ ਹੈ, ਜਿਹੜੇ ਕੁਝ ਸੈਕਿੰਡ ਬਾਅਦ 20-25 ਸੈਕਿੰਡ ਬਾਅਦ ਇਹ ਆਫ ਹੋ ਜਾਂਦਾ ਆਪਣੇ ਕੋਲ ਕਰਨਾ ਪੈਂਦਾ, ਟੈਕਨੀਕਲ ਪ੍ਰੋਬਲਮ ਹੈ। ਪਰ ਇਹ ਬਹੁਤ ਪਹਿਲੀ ਗੱਲ, ਤੁਸੀਂ ਧੰਨਵਾਦ ਦੇ ਪਾਤਰ, ਮੁਬਾਰਕ ਦੇ ਹੱਕਦਾਰ ਹੋ ਇੱਕ ਸਾਡੇ ਵਾਸਤੇ ਜਿਹੜੇ ਇਹ ਅੱਛਾ ਪ੍ਰੋਗਰਾਮ ਕਰ ਰਹੇ ਹੋ, ਕਿਉਂਕਿ ਪੂਰੀ ਦੁਨੀਆ ਦੀ ਨਜ਼ਰ ਤੇ ਟਿਕੀ ਹੋਈ ਹੈ, ਕਿਉਂਕਿ ਸਾਡੀ ਹੋਣ ਦਾ ਸਵਾਲ ਹੈ, ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ ਕਿ ਅਸੀਂ ਬਚਾਂਗੇ ਜਾਂ ਨਹੀਂ ਬਚਾਂਗੇ। ਤੇ ਬਚਣਾ ਤਾਂ ਹੀ ਹੈ ਜੇ ਕਾਲੇ ਕਾਨੂੰਨ ਬਣਦੇ ਆ। ਉਹਦੇ ਵਾਸਤੇ ਜੋ ਸੰਘਰਸ਼ ਵਿੱਢਿਆ ਕਿਸਾਨ ਜਥੇਬੰਦੀਆਂ ਨੇ, ਸਾਰੇ ਪੰਜਾਬੀਆਂ ਨੇ ਰਲ ਕੇ, ਤੇ ਨਾਲ ਹੁਣ ਹਰਿਆਣਾ, ਹਿਮਾਚਲ, ਰਾਜਸਥਾਨ, ਕਿੰਨੀਆਂ ਸਟੇਟਾਂ ਦੇ ਬਾਕੀ ਕਿਸਾਨ ਮਜ਼ਦੂਰ ਜੁੜ ਗਏ ਆ। ਇਹ ਇੱਕ ਬਹੁਤ ਚੰਗਾ ਸ਼ੁਭ ਕਦਮ ਆਪਾਂ ਕਹਿ ਸਕਦੇ ਹਾਂ ਕਿ ਕਾਮਯਾਬੀ ਵੱਲ ਨੂੰ ਆਪਾਂ ਵੱਧ ਰਹੇ ਹਾਂ। ਤੇ ਦੂਜੇ ਪਾਸੇ ਜਿਹੜੀ ਸੈਂਟਰ ਦੀ ਸਰਕਾਰ ਦੀ ਅੜੀ ਆ, ਉਹ ਮੈਂ ਨਾ ਮਾਨੂ ਵਾਲੀ, ਜਿੱਦਾਂ ਮਤਲਬ ਉਹਦੇ ਵਾਸਤੇ ਕੀ ਤੁਸੀਂ ਕਹਿ ਸਕਦੇ ਹੋ ਫਿਰ ਇਦਾਂ ਦਾ ਅੜੀਅਲ ਰਵੱਈਆ ਅੱਜ ਤੇ ਮੈਂ ਕਿਸੇ ਸਰਕਾਰ ਦਾ ਆਪਾਂ ਵੇਖਿਆ ਨਹੀਂ। ਕਿ ਜਿਹੜੀ ਚੀਜ਼ ਸਾਨੂੰ ਨਹੀਂ ਚਾਹੀਦੀ ਉਹ ਧੱਕੇ ਨਾਲ ਗੱਲ ਪਾਈ ਜਾਂਦੇ ਆ। ਥੋੜੀ ਜਿਹੀ ਰੁਕ ਕੇ ਆ ਰਹੀ ਆ। ਸੋ ਦੇਬੀ ਜੀ ਦਾ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਇਹਨਾਂ ਦਾ ਅੰਦਾਜ਼ ਹਮੇਸ਼ਾ ਡਿਫਰੈਂਟ ਹੁੰਦਾ ਆ, ਇੱਕ ਵੱਖਰਾ ਦੇਖਣ ਦਾ। ਬਿਕਾਜ਼ ਆਈ ਥਿੰਕ ਵਨ ਯੂਰ ਲਾਈਕ ਅ ਪੋਇਟ ਐਂਡ ਦ ਵੇ ਯੂ ਐਕਸਪ੍ਰੈਸ ਯੂਰਸੈਲਫ, ਐਂਡ ਜਿੱਦਾਂ ਤੁਹਾਡੇ ਜਿਹੜੇ ਜਜ਼ਬਾਤ ਆ, ਤੁਸੀਂ ਆ ਕਲਮ ਚੁੱਕਦੇ ਆ, ਜਦੋਂ ਤੁਸੀਂ ਪੇਪਰ ਦੇ ਉੱਤੇ ਉਹ ਲਿਖਦੇ ਆ, ਬੜੇ ਵੱਖਰੇ ਹੁੰਦੇ ਆ। ਅਤੇ ਹਮੇਸ਼ਾ ਇਹਨਾਂ ਦੇ ਜਿਹੜੇ ਗੀਤ ਆ, ਜਿਹੜੇ ਇਹਨਾਂ ਨੇ ਹੋਰ ਵੀ ਸਿੰਗਰਸ ਨੂੰ ਦਿੱਤੇ ਹੋਏ ਆ, ਐਂਡ ਜਿਹੜੇ ਇਹਨਾਂ ਨੇ ਆਪ ਵੀ ਪੈਨ ਕੀਤੇ ਹੁੰਦੇ ਆ, ਐਂਡ ਹੀ ਇਜ਼ ਬੈਕ।
ਹਾਂਜੀ ਦੇਵੀ ਜੀ। ਫਿਰ ਤਾਂ ਉਸ ਨੂੰ ਜਿਹੜੀ ਕਨੈਕਸ਼ਨ ਮੈਂ ਉਹ ਦੁਬਾਰਾ ਕਰਨਾ ਪੈਂਦਾ ਤੇ ਜੀ। ਕਿ ਹੈਲੋ। ਹਾਂਜੀ, ਤੁਸੀਂ ਕਹਿ ਰਹੇ ਸੀਗੇ ਕਿ ਜਦੋਂ ਹੁਣ ਤੁਹਾਨੂੰ ਲੱਗਦਾ ਹੈ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ, ਇਟਸ ਨਾਟ ਫੇਅਰ ਵਾਟਸ ਹੈਪਨਿੰਗ ਆਊਟ ਦੇਅਰ, ਤੁਹਾਨੂੰ ਕੀ ਲੱਗਦਾ ਇਹਦਾ ਕੋਈ ਹੱਲ ਹੋਊਗਾ? ਬਿਲਕੁਲ, ਜਿਸ ਤਰੀਕੇ ਨਾਲ ਇਹ ਮੋਰਚਾ ਇੱਕ ਮਤਲਬ ਸਟੈਪ ਬਾਈ ਸਟੈਪ ਕਾਮਯਾਬੀ ਨੂੰ ਵੱਧ ਰਿਹਾ ਔਰ ਪੂਰੇ ਡਿਸਿਪਲਿਨ ਨਾਲ ਆ, ਲੱਖਾਂ ਲੋਕੀ ਬਾਰਡਰ ਦੇ ਆਪਣੇ ਇਕੱਠੇ ਹੋਏ ਆ, ਹਨਾ ਜੀ, ਤੇ ਉਹ ਪੂਰਾ ਇੱਕ ਮਤਲਬ ਮਿਥਿਆ ਪਲਾਨ ਪ੍ਰੋਗਰਾਮ ਕਰਕੇ ਅੱਗੇ ਵੱਧ ਰਹੇ ਆ ਤੇ ਲੋਕਾਂ ਦੇ ਹਮਦਰਦੀ ਪੂਰੀ ਦੁਨੀਆ ਚੋਂ ਉਹਨਾਂ ਨਾਲ ਮਿਲ ਰਹੀ ਆ। ਇਹ ਬਹੁਤ ਵੱਡੀ ਕਾਮਯਾਬੀ ਹੈ, ਇਸ ਹੱਦ ਤੱਕ ਹੀ ਬਹੁਤ ਵੱਡਾ ਕਾਮਯਾਬੀ ਹੈ ਕਿੱਥੇ ਤੱਕ ਜਿਹੜੇ ਪਹੁੰਚ ਗਏ, ਹਨਾ ਜੀ, ਤੇ ਇਹ ਮਤਲਬ ਉਹਨਾਂ ਨੂੰ ਸਲਾਮ ਕਰਨਾ ਬਣਦਾ, ਉਹਨਾਂ ਕਿਸਾਨ ਜਥੇਬੰਦੀਆਂ ਨੂੰ, ਤੇ ਜਿੰਨੇ ਲੱਖਾਂ ਲੋਕੀ ਉੱਥੇ ਬੈਠੇ ਨੇ, ਬਾਕੀ ਉਹਨਾਂ ਦੀ ਸਪੋਰਟ ਕਰ ਰਹੇ ਨੇ। ਇੱਥੋਂ ਸਾਡੇ NRI ਭਰਾ ਸਾਰੇ ਕਿੰਨੀ ਹਰ ਤਰੀਕੇ ਨਾਲ ਸਪੋਰਟ ਕਰਦੇ ਪਏ ਆ, ਉਧਰੋਂ ਹਿੰਦੁਸਤਾਨ ਚ ਪੂਰੇ ਉਹਨਾਂ ਨੂੰ ਹਰੇਕ ਤਰੀਕੇ ਨਾਲ ਖਾਣਾ ਦਾਣਾ ਹਰੇਕ ਮਦਦ ਉਹਨਾਂ ਨੂੰ ਦੇ ਰਹੇ ਆ। ਇਹ ਵੀ ਆਪਣੇ ਆਪ ਚ ਇੱਕ ਬਹੁਤ ਵੱਡੀ ਕਾਮਯਾਬੀ ਆ ਤੇ ਸਾਨੂੰ ਉਮੀਦ ਰੱਖਣੀ ਚਾਹੀਦੀ ਹੈ ਕਿ ਜਿਸ ਤਰੀਕੇ ਨਾਲ ਇਹ ਇੱਕ ਬਹੁਤ ਵੈਲ ਪਲਾਨ ਤਰੀਕੇ ਨਾਲ ਇਹ ਮੋਰਚਾ ਚੱਲ ਰਿਹਾ ਤੇ ਅਸੀਂ 100% ਉਮੀਦ ਰੱਖਦੇ ਹਾਂ ਕਿ ਕਾਮਯਾਬੀ ਪ੍ਰਮਾਤਮਾ ਦੀ ਕਿਰਪਾ ਹੋਏਗੀ ਤੇ ਮਿਲੇਗੀ ਆਪਾਂ ਨੂੰ। ਤੇ ਇੰਡੀਆ ਤਾਂ ਆਪਾਂ ਜਾਣਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਸਾਡੇ ਜਿਹੜੇ ਪਹੁੰਚੇ ਹੋਏ ਆ ਇਹ ਸਪੋਰਟ ਕਰਨ ਨੂੰ। ਬਾਹਰਲੇ ਮੁਲਕਾਂ ਦੇ ਵਿੱਚ ਵੀ ਆਪਾਂ ਵੇਖ ਰਹੇ ਹਾਂ ਕਿ ਜਿਹੜੇ ਕਾਫਲੇ ਹੋ ਰਹੇ ਆ, ਰੈਲੀਜ਼ ਹੋ ਰਹੀਆਂ ਆ, ਜਿਹੜੀ ਮੀਡੀਆ ਵੀ ਮੋਹਰੇ ਆ ਰਹੀ ਆ, ਮੇਨ ਸਟ੍ਰੀਮ ਮੀਡੀਆ ਵੀ ਇੱਥੇ ਇਹ ਤਾਂ ਹੁਣ ਜ਼ਿਕਰ ਕਰਨ ਲੱਗ ਪਈ ਆ। ਦੇਬੀ ਜੀ, ਤੁਸੀਂ ਅੱਜ ਜੇ ਉੱਥੇ ਹੁੰਦੇ ਤੇ ਕੀ ਤੁਹਾਡੇ ਖਿਆਲ ਦੇ ਵਿੱਚ ਤੁਹਾਡਾ ਕੀ ਇਹਦੇ ਵਿੱਚ ਯੋਗਦਾਨ ਹੋਣਾ ਸੀ? ਤੁਸੀਂ ਕਿਵੇਂ ਹਿੱਸਾ ਪਾਉਣਾ? ਬਿਲਕੁਲ, ਅਸੀਂ ਸੰਗਤ ਜਾ ਕੇ ਬਹਿਣਾ ਸੀਗਾ ਤੇ ਸਾਡੇ 24 ਘੰਟੇ ਸਾਡਾ ਤੁਹਾਡਾ ਵੀ ਸਾਡਾ ਸਾਰਾ ਵੀ ਸਾਡਾ ਦਿਲ ਤੋਂ ਉੱਥੇ ਧੜਕਦਾ ਪਿਆ ਇਸ ਮੋਰਚੇ 'ਚ। ਅਸੀਂ ਇੱਕ ਤਰ੍ਹਾਂ ਮੈਨੂੰ ਨਾਲ ਹੀ ਉਹਨਾਂ ਦੇ, ਹਨਾ ਜੀ, ਤੇ ਸਾਡੀ ਸੋਚ ਹਰ ਵੇਲੇ ਉੱਥੇ ਅਸੀਂ ਹਰ ਵੇਲੇ ਅਰਦਾਸ ਕਰਦੇ ਹਾਂ ਕਿ ਮਾਲਕ ਬਿਲਕੁਲ ਸੇਫ ਰੱਖੇ ਸਾਰਿਆਂ ਨੂੰ। ਬਿਲਕੁਲ ਇਹ ਠੰਡੀਆਂ ਰਾਤਾਂ 'ਚ ਮਤਲਬ ਬਜ਼ੁਰਗ ਸਾਡੀਆਂ ਮਾਵਾਂ ਭੈਣਾਂ ਨੌਜਵਾਨ ਛੋਟੇ ਬੱਚੇ ਸਾਰੇ ਉੱਥੇ ਬੈਠ ਕੇ ਮੋਰਚੇ 'ਚ ਬੈਠੇ ਆ ਤੇ ਪ੍ਰਮਾਤਮਾ ਕਿਰਪਾ ਕਰਨੇ ਜੇ ਕਾਮਯਾਬੀ ਮਿਲੇ। ਅਸੀਂ ਸਾਰੀ ਤਰ੍ਹਾਂ ਮਨੋਂ ਜੁੜੇ ਹੋਏ ਆਪਾਂ ਸਾਰੇ ਨਾਲ, ਜਿੰਨੇ ਵੀ ਅਸੀਂ ਬਾਹਰ ਵੱਸਦੇ ਹਾਂ ਤੇ ਸਾਡਾ ਕੁਦਰਤੀ ਸਾਡਾ ਇੱਕ ਸਾਡੀ ਇੱਕ ਰੂਹ ਆ, ਸਾਡੀ ਧੜਕਦੀ ਹੈ ਉੱਥੇ, ਸਾਡੀ ਜਾਨ ਧੜਕਦੀ ਹੈ ਪੰਜਾਬ 'ਚ ਜੀ। ਦੇਬੀ ਜੀ, ਅੱਜ ਜਿਹੜੇ ਤੁਹਾਨੂੰ ਚਾਹੁਣ ਵਾਲੇ ਆ, ਪਿਆਰ ਕਰਨ ਵਾਲੇ, ਅੱਜ ਤੁਹਾਡੇ ਫੈਨਸ ਬਹੁਤ ਸਾਡੇ ਨਾਲ ਜੁੜੇ ਹੋਏ ਆ, ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਹਦੇ ਬਾਰੇ ਕੁਝ ਲਿਖਿਆ ਹੋਗਾ ਜਿਹੜਾ ਤੁਸੀਂ ਅੱਜ ਸਾਡੇ ਨਾਲ ਸਾਂਝਾ ਕਰਨਾ ਚਾਹੋਗੇ। ਹਾਂਜੀ ਸੁਖੀ ਜੀ, ਮੈਂ ਨਾ ਪਿਛਲੇ ਦਿਨ ਤੋਂ ਇੰਸਟਾਗ੍ਰਾਮ ਪੋਸਟ ਤੇ ਆਪਣੇ ਫੇਸਬੁੱਕ ਤੇ ਕੁਝ ਚੀਜ਼ਾਂ ਪਾਈਆਂ ਸੀ ਲਿਖ ਕੇ, 5-6 ਚੀਜ਼ਾਂ ਪਾਈਆਂ ਅਲੱਗ-ਅਲੱਗ, ਤੇ ਮੈਨੂੰ ਤਾਂ ਦੇਖ ਬੋਲ ਸ਼ਾਇਦ ਮੈਨੂੰ ਯਾਦ ਆਉਣ। ਮੈਂ ਇੱਕ ਥੋੜੇ ਦਿਨ ਪਹਿਲਾਂ ਪਾਈ ਸੀਗੀ ਕਿ ਤੂਫਾਨ ਸੀਨੇ ਵਿੱਚ ਪੈਰਾਂ ਥੱਲੇ ਅੰਗਿਆਰ ਮੰਗਦੇ ਨੇ, ਤੂਫਾਨ ਸੀਨੇ ਵਿੱਚ ਪੈਰਾਂ ਥੱਲੇ ਅੰਗਿਆਰ ਮੰਗਦੇ ਨੇ, ਉਹ ਆਪਣੇ ਹੱਕ ਲਈ ਲੜਦੇ ਤੈਨੂੰ ਦਲਾਲ ਲੱਗਦੇ ਨੇ, ਉਹ ਆਪਣੇ ਹੱਕ ਲਈ ਲੜਦੇ ਤੈਨੂੰ ਦਲਾਲ ਲੱਗਦੇ ਨੇ। ਕਹਿੰਦਾ ਫੂਕਾਂ ਮਾਰ ਕੇ ਇਹਨਾਂ ਨੂੰ ਬੁਝਾ ਨਹੀਂ ਸਕਦੇ, ਫੂਕਾਂ ਮਾਰ ਕੇ ਤੁਸੀਂ ਇਹਨਾਂ ਨੂੰ ਬੁਝਾਉਣਾ ਚਾਹੁੰਦੇ ਹੋ, ਤੁਹਾਡੇ ਬੁੱਲ ਸੜ ਜਾਣੇ, ਇਹ ਸੂਰਜ ਵਾਂਗ ਦਗਦੇ ਨੇ, ਤੁਹਾਡੇ ਬੁੱਲ ਸੜ ਜਾਣੇ, ਇਹ ਸੂਰਜ ਵਾਂਗ ਦਗਦੇ ਨੇ। ਦੇਬੀ ਉਹਨਾਂ ਨੂੰ ਹਨੇਰੇ ਵਿੱਚ ਨਹੀਂ ਰੱਖਿਆ ਜਾ ਸਕਦਾ, ਦੇਬੀ ਉਹਨਾਂ ਨੂੰ ਹਨੇਰੇ ਵਿੱਚ ਤੁਸੀਂ ਰੱਖ ਨਹੀਂ ਸਕਦੇ ਜਿਨ੍ਹਾਂ ਦੇ ਮਿਹਨਤ ਸੱਚ ਦੇ ਚਿਰਾਗ ਜਗਦੇ ਨੇ, ਉਹ ਆਪਣੇ ਹੱਕ ਲਈ ਲੜਦੇ ਤੇ ਤੈਨੂੰ ਦਲਾਲ ਲੱਗਦੇ ਨੇ। ਸੋ ਇਹ ਬਹੁਤ ਵੱਡਾ ਜਜ਼ਬਾ ਆ, ਸਲਾਮ ਹੈ ਸਾਡੇ ਇਸ ਜਜ਼ਬੇ ਨੂੰ ਤੇ ਸਾਡੇ ਬਜ਼ੁਰਗ ਜੀ ਜਿਸ ਤਰੀਕੇ ਨਾਲ ਜੂਝ ਰਹੇ ਆ ਉੱਥੇ। ਇੱਕ ਮੈਂ ਕੱਲ ਪੋਸਟ ਇੱਕ ਦੋ ਸ਼ੇਰ ਯਾਦ ਹੋਏ, ਉਹ ਸੀਗਾ ਕਿ ਠੁੱਡ ਮਾਰ ਕੇ ਸੁੱਤਾ ਹੋਇਆ ਸ਼ੇਰ ਜਗਾ ਦਿੱਤਾ, ਠੁੱਡ ਮਾਰ ਕੇ ਸੁੱਤਾ ਹੋਇਆ ਸ਼ੇਰ ਜਗਾ ਦਿੱਤਾ, ਭੁੱਲਿਆ ਵਿਰਸਾ ਯਾਦ ਕਰਾ ਦਿੱਤਾ, ਹੱਦ ਪਚੰਦਾ ਭੁੱਲਿਆ ਵਿਰਸਾ। ਯਾਰ ਯੂਥ ਕਿੱਧਰ ਨੂੰ ਜਾ ਰਿਹਾ, ਇਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ, ਇਹਨਾਂ ਨੂੰ ਗੁਰੂ ਸਾਹਿਬ ਦਾ ਨਹੀਂ ਪਤਾ, ਇਹਨਾਂ ਨੂੰ ਸਾਡੇ ਮਾਣ ਪ੍ਰਾਪਤੀਆਂ ਦਾ ਨਹੀਂ ਪਤਾ, ਪਰ ਦੇਖ ਲਓ ਸਭ ਤੋਂ ਅੱਗੇ ਹੋਏ ਉਹ ਯੂਥ ਖੜੇ ਆ ਜਿਨ੍ਹਾਂ ਬਾਰੇ ਆਪਾਂ ਸ਼ਿਕਵਾ ਕਰਦੇ ਸੀ ਜਾਂ ਸਾਡੇ ਵੱਡੇ ਸ਼ਿਕਵਾ ਕਰਦੇ ਸੀ। ਤਾਂ ਇਹਦੇ 'ਚ ਇੱਕ ਸ਼ੇਰ ਹੈ ਕਿ 20 ਰੁਪਈਏ ਬਾਬੇ ਨਾਨਕ ਦੇ ਕਦੇ ਮੁੱਕਣੇ ਨਹੀਂ, 20 ਰੁਪਈਏ ਬਾਬੇ ਨਾਨਕ ਦੇ ਕਦੇ ਮੁੱਕਣੇ ਨਹੀਂ, ਬਾਬੇ ਕਿਆਂ ਨੇ ਇਸ ਗੱਲ ਉੱਤੇ ਠੱਪਾ ਲਾ ਦਿੱਤਾ। ਥੋੜੀ ਜੀ he's having a little bit technical difficulties, but ਉਹਨਾਂ ਨੇ ਕਾਫੀ ਹੁਣ ਵਧੀਆ ਬੋਲਿਆ। I think he's back। ਹਾਂਜੀ ਜੀ ਬਿਲਕੁਲ। ਮੇਰੇ ਮਨ ਨੂੰ ਗੱਲ ਲੱਗੀ ਹੈ ਕਿ ਜਿਹੜੇ ਦੇਖਦੇ ਪੂਰੀ ਦੁਨੀਆ ਦੇ ਲੰਗਰ ਲਾਏ ਜਾਂਦੇ ਆਪਣੇ ਵੱਲੋਂ ਕਿ 20 ਰੁਪਈਏ ਬਾਬੇ ਨਾਨਕ ਦੇ ਕਦੇ ਮੁੱਕਣੇ ਨਹੀਂ,
20 ਰੁਪਏ ਬਾਬੇ ਨਾਨਕ ਦੇ ਕਦੇ ਮੁੱਕਣੋਂ ਨਹੀਂ। ਬਾਬੇ ਕਿਆ ਨੇ ਇਸ ਗੱਲ ਉੱਤੇ ਠੱਪਾ ਲਾ ਦਿੱਤਾ, ਸਟੈਂਪ ਲਾ ਦਿੱਤੀ, ਇਹ ਲੰਗਰ ਏਦਾਂ ਹੀ ਚੱਲਣਗੇ ਜਿੰਨੇ ਚਿਰ ਦੁਨੀਆ ਵਸਦੀ ਹੈ ਨਾ ਜੀ। ਸਾਡੇ ਪੰਜਾਬੀ ਇਸ ਤਰ੍ਹਾਂ ਲੰਗਰ ਲਾਉਣਗੇ, ਇਸ ਤਰ੍ਹਾਂ ਜਿਹੜਾ ਉਹਨਾਂ ਨੂੰ ਜ਼ੁਲਮ ਵੀ ਕਰ ਰਿਹਾ, ਉਹਨੂੰ ਟੌਰਚਰ ਕਰ ਰਿਹਾ, ਉਹਨੂੰ ਵੀ ਕਹਿੰਦੇ ਭਾਈ ਕੋਈ ਤੂੰ ਡਿਊਟੀ ਕਰ ਰਿਹਾ, ਡੰਡਾ ਫੜ ਕੇ ਖੜਾ, ਤੂੰ ਸਰਕਾਰ ਦਾ ਮੁਲਾਜ਼ਮ ਪਰ ਕੋਈ ਇੰਡੀਆ 'ਚ ਪ੍ਰਸ਼ਾਦਾ ਛੱਕ ਪਾਈ। ਸਾਨੂੰ ਤਾਂ ਬਾਬੇ ਨਾਨਕ ਦੇ ਗੁਰੂ ਦੀ ਇਹੀ ਸਿੱਖਿਆ ਕਿ ਭੁੱਖੇ ਨੂੰ ਭੋਜਨ ਛਕਾਉਣਾ, ਚਾਹੇ ਤਾਂ ਫਿਰ ਦੁਸ਼ਮਣ ਵੀ ਹੋਵੇ। ਤੇ ਬਹੁਤ ਵੱਡੀਆਂ ਇੱਕ ਮਿਸਾਲਾਂ ਸੈੱਟ ਹੋ ਰਹੀਆਂ, ਕਿ ਬਹੁਤ ਇਤਿਹਾਸ ਸਿਰਜਿਆ ਜਾ ਰਿਹਾ, ਬਹੁਤ ਸਲੂਕ ਹੈ ਇਹਨਾਂ ਸਾਰੇ ਯੋਧਿਆਂ ਨੂੰ ਜਿਹੜੇ ਜੂਝ ਰਹੇ ਨੇ। ਅਸੀਂ ਦੁਆਵਾਂ ਕਰਦੇ ਹਾਂ ਮਾਲਕ ਇਹਨਾਂ ਨੂੰ ਤੱਤੀ ਵਾਰ ਨਾ ਲੱਗਣ ਦੇਵੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਔਰ ਇਹ ਮੂਰਤ ਫਤਿਹ ਹੋਵੇ। ਬਹੁਤ Thank you ਧੰਨਵਾਦ so ਦਾਦਾ much. ਦੇਬੀ ਜੀ, ਜਿਹੜਾ ਤੁਸੀਂ ਸਾਡੇ ਨਾਲ ਜੁੜੇ ਆ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਆ, ਤੇ ਉਮੀਦ ਕਰਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਜੀ ਮਿਹਰਬਾਨੀ ਸੁਖੀ, ਤੁਹਾਡਾ ਦੋਨਾਂ ਭੈਣਾਂ ਦਾ ਬਹੁਤ ਬਹੁਤ ਸ਼ੁਕਰੀਆ, ਸਾਰੇ ਚੈਨਲ ਦਾ ਬਹੁਤ ਮਿਹਰਬਾਨੀ। ਥੈਂਕ ਯੂ ਸੋ ਮਚ। ਬਹੁਤ ਵਧੀਆ, ਬਿਲਕੁਲ ਇਹਨਾਂ ਦੀ ਗੱਲ ਠੀਕ ਆ। ਇਤਿਹਾਸ ਸਾਨੂੰ ਬਹੁਤ ਚੇਤਾ ਆਉਂਦਾ, ਸਾਡੇ ਗੁਰੂਆਂ ਦਾ ਜੋ ਕਿਹਾ, ਸਾਡੀ ਜਿਹੜੀ ਬਾਣੀ ਆ